जस टीवी देख रहे हो तुसी, मैं के पी सिंह तुहाड़ा स्वागत करता। देश दे विच, दुनिया दे विच बहुत सारियां इहो जिहियां बीमारियां जिन्हां ते मीडिया अक्सर चर्चा नहीं करता, पर कुछ दिन अजिहे हुंदे आ जिन्हां ते चर्चा करनी बनती है। पर इन्हां दिनां दे विचाले असीं वख-वख समें ते वी चर्चा करते रहिंदे आ। अज विश्व कैंसर दिवस मनाया जा रहा। यह दिवस क्यों मनाया जा रहा? इस करके मनाया जा रहा कि तुहानू सानू जागरूकता होवे। कैंसर दे मरीजां दी गिनती दिनों दिन वधदी जा रही है। कल्ला भारत ही पीड़ित नहीं है कैंसर तो, अमेरिका वर्गे देश है वह भी पीड़ित है कि है। हालांकि असी सवाल अमरीका पासे रख के पुछते हैं कि भारत में कैंसर ज़्यादा क्यों हैगा, पंजाब में कैंसर ज़्यादा क्यों हैगा। यह सवाल अपने आप महत्वपूर्ण है। अमरीका असी कैंसर के मामले तुलना नहीं कर सकते, पर जो सवाल यह आता कि अमरीका तो एड्डा वधिया खाण पीन सब कुछ रहन सहन वधिया हैगा, तो फिर अमरीका भी कैंसर इन्ना ज़्यादा क्यों हैगा, होर मुल्क कितने खड़े हैगे है। WHO की रिपोर्ट यह दसती हैगी है, रिपोर्ट यह दसती है कि भारत के 10 लोगों में जो एक कैंसर का शिकार होंगे तो 15 पीड़ितों चो एक भारतीय की मौत हो जाती है। जो WHO यहोजी चिंता जता है, तो फिर जो WHO ये चिंता जता तो नाल ये थीम है जी वो रखी जाए विश्व कैंसर दिहाड़े पर कि I am and I will, मैं हाँ तो मैं रहाँगी, मैं रहाँगा। जो योजी थीम रखी जाए तो फिर साड़ी विल पावर है वो किस तरीके काम करती हैगी है। इस करके सवाल पूछा कि कैंसर तो किमें जीती। चर्चा क्यों कर रहे हैं टू द पॉइंट वे, तुम्हें पॉइंट टू पॉइंट दस दिए फटाफट। विश्व कैंसर दिवस से दुनिया भर में जागरूकता प्रोग्राम अलीके गए हैं। यूनियन फॉर इंटरनेशनल कैंसर UICC वालों हर साल यह दिहाड़ा मनाया जाता है। साल 2020 यानी कि इस साल में कैंसर की थीम रखी गई है I am and I will, यानी कि मैं हाँ तो मैं रहाँगा। मैडिकल साइंस के खेत्र में कैंसर दी बीमारियों का कई किस्मों के जिक्र किया गया, पर डॉक्टर मुताबक भारत की आबादी को 4 तरह के कैंसर तो वधेरे खतरा है। साढ़े को माहर हो समझ की कोशिश करेंगे कि कैंसर है। औरतों में ब्रेस्ट कैंसर ते सर्वाइकल कैंसर के वधन चिंता जी लगातार वधती जा रही है। ये औरतों के मामले बहुत वधदे पे। विश्व सेहत संस्था WHO की ताज़ा रिपोर्ट ने यह चिंता होर वधा दी है। 10 लोगों में जे एक कैंसर का शिकार है तो 15 पीड़ितों में एक भारतीय की मौत हो जाती है। ये WHO की रिपोर्ट कहती है। वड्डा सवाल इको पूछा जाएगा इस चर्चा के सवाल यह पूछा जाएगा कैंसर के डर नूं दूर करके लोगों नूं जागरूक करना औखा क्यों। इस सवाल पर चर्चा करांगे। पैनल साडा मौजूद हैगा, उन्हां तुहाडा तारुफ करा रहे हैं। डॉक्टर पहला गर्ग साबका रजिस्ट्रार ने बाफरी यूनिवर्सिटी ऑफ हेल्थ सेंसिस से। डॉक्टर पहला गर्ग जो डोर टू डोर सर्वे होया सी पंजाब दे विच, जिंदे विच अवेयरनैस बारे दस्या गया सीगा ते डिटेक्ट किवें कीता जावे, लक्षणां नूं किवें समझा जावे, उस बारे ये सर्वे किया गया सीगा। उस सर्वे की इन्होंने अगवाई की सी। डॉक्टर गर्ग तुहाडा बहुत स्वागत है, तुहाडा समझ की कोशिश करांगे पंजाब दे नाल इकोनमी दे बारे इस कैंसर नूं असीं किवें निजिट सकते हैं इकोनमी दे नाल। डॉक्टर गर्ग तुहाडा बहुत स्वागत है। डॉक्टर निधि गुप्ता अनकोलॉजिस्ट ने, ये साइंस की भाषा है की है, तुसी साइंस की भाषा में नहीं पैना गा, पर कैंसर साइंस है जी उस एक शब्द हैगा, तो पर इन्हों तो समझने की कोशिश करा कि ब्रेस्ट कैंसर सर्वाइकल कैंसर होर जड़िया औरतों के समस्यावान पाई जाए उनकी वजह है की है, खाण पीन साडा यहोजा हो गया या कुछ होर है। डॉक्टर निधि गुप्ता थोड़ा बहुत स्वागत है। इन्हों का 15 साल का तजर्बा है। डॉक्टर नवल बांसल ये भी सर्जन ने अनकोलॉजी के, तो इन्हों तो समझने की कोशिश करा कि इन्हों को किहोजे मरीज आते हैं तो किहोजी सर्जरी है जी करनी पैंती है, तो ये मरीजों की गिनती लगातार वधदी क्यों पई हैगी है। डॉक्टर नवल बांसल हरां का भी चंगा तजर्बा है, तो ये यूथ चंगी तरह जानते हैं, तो यूथ में अजक समस्या बहुत वाती पी है। शायद यूथ में असं इग्नोर करके चलते पे हैं, पर हूँ अर्ली स्टेज के यूथ के कैंसर डिटेक्ट हो रहा है। डॉक्टर नवल बंसल तुहाडा बहुत स्वागत है, तुहाडे तो सब कुछ समझने की कोशिश करा कि बहुत संस्थावं इन्हां कामों में लगिया हुई कि कैंसर के खिलाफ किवें जागरूकता चलाई जाए, तो HS सबरवाल साहब भी उन्हां संस्थावां विचों एक ने, तो इन्हां संस्था भी इत्थे जिहड़ी कैंसर फाउंडेशन आ अमृत कैंसर फाउंडेशन काम करती पी है। इन्हां समझने की कोशिश करा कि इन्हां कोल किहो जिहे पीड़ित आउंदे आ ते उन्हां दी किस तरह मदद करते हैगे आ, इस मदद दे नाल की सरकारी मदद उन्होंने पूरी नहीं पैंती जिस करके योजना समाज सेवी संस्थावों अगे होना पैदा। सबरवाल तो समझ की ये कोशिश करेंगे। सबरवाल साहब थोड़ा बहुत स्वागत है। सब तो पहला सवाल डॉक्टर निधि तुम्हें करना चाहूँगा। डॉक्टर निधि कैंसर तो सू डर क्यों लगता जो कैंसर की गल कर रहे, सा मीडिया भी नहीं गल करना चाहता इस बारे, क्यों नहीं करना चाह रहे इस गल? ये कैंसर शब्द यहोजा बनाता है जिसे करके लोगों लगता है भी शायद ये मौत का फरमान है, जो कि बहुत ही गलत धारणा है। कैंसर एक वर्ड है, एक बीमारी है। जे तुहानू डायबिटीज़ हाइपरटेंशन हो जाती है, वह ट्रीटमेंट भी लाइफ लोंग चलता है, कदे उहदी गोली बंद नहीं होंदी, पर उहदा डर नहीं है। लोगों नू यह लगता है भी कैंसर ला इलाज है, जो कि बहुत ही गलत है। अजकल इन्ने वधिया ट्रीटमेंट आ गए हैं जिन्हां नाल कैंसर का बहुत वधिया इलाज होंदा है। ला इलाज वाली गल खत्म हो गई है, हुण सिर्फ जागरूकता की लोड़ है जिहदे करके मरीज़ अगे आन
ट्रीटमेंट टाइम सिर करान ते बीमारी नू जड़ तो खत्म करिए ते ए एक शब्द जिहदा गलत मतलब सदियां तो चले आ रहा है हुण इहनू सुधारन की लोड़ है सानू सब नू ए समझन की लोड़ है वी कैंसर एक आम बीमारी है जिवें बाकी बीमारियां होंदियां उहदा ट्रीटमेंट पॉसिबल है ते उहनू जे तरीके नाल मैनेज किया जाए ते असीं उहनू जित सकदे डॉक्टर नवल ਡਾਕਟਰ ਨਿਧੀ ਨੇ ਇੱਕ ਗੱਲ ਕਹੀ ਹੈ ਕਿ ਲਾ ਇਲਾਜ ਬਿਮਾਰੀ ਨਹੀਂ ਹੈਗੀ ਪਰ ਜਿਹੜੀ ਜਿੱਥੇ ਤੁਸੀਂ ਸਾਰੇ ਟ੍ਰੀਟਮੈਂਟ ਕਰਦੇ ਆ ਮੈਡੀਕਲ ਜਰਨਲ ਆਫ ਅਨਕੋਲੋਜੀ ਦੇ ਡਾਟੇ ਹੈਗੇ ਮੇਰੇ ਕੋਲ 1990 ਤੋਂ 2016 ਦੇ ਵਿਚਾਲੇ ਉਹ ਦੱਸ ਰਿਹਾ ਕਿ 10 ਸਾਲਾਂ ਦੇ ਵਿੱਚ ਕੈਂਸਰ ਦੇ ਮਾਮਲੇ 28% ਵਧੇ ਆ ਅਤੇ ਇਹਨਾਂ ਦੀਆਂ ਮੌਤਾਂ ਜਿਹੜੀਆਂ ਉਹਨਾਂ ਦੀ ਫੀਸਦ ਦਾ 20% ਵੱਧ ਗਈ ਹੈ ਅਤੇ ਅਸੀਂ ਕਿਵੇਂ ਕਹਿ ਦਈਏ ਕਿ ਲਾ ਇਲਾਜ ਬਿਮਾਰੀ ਨਹੀਂ ਹੈਗੀ ਜਦੋਂ ਕਿ ਮੌਤਾਂ ਦੀ ਗਿਣਤੀ ਤਾਂ ਵੱਧਦੀ ਜਾ ਰਹੀ ਹੈ ਦੇਖੋ ਜਿਹੜਾ ਅਸੀਂ ਇੰਡੀਆ ਵਿੱਚ ਜਿਹੜੀ ਪ੍ਰੋਬਲਮ ਫੇਸ ਕਰਦੇ ਹੈਗੇ ਆ ਉਹ ਹੈਗਾ ਕਿ ਅਕਸਰ ਸਾਡੇ ਕੋਲ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਲੇਟ ਸਟੇਜਿਸ ਵਿੱਚ ਆਉਂਦੇ ਨੇ ਕਿਉਂਕਿ ਅਵੇਅਰਨੈਸ ਘੱਟ ਹੈਗੀ ਹੈ ਲੋਕ ਅਕਸਰ ਇਹਨੂੰ ਇਨੀਸ਼ੀਅਲ ਸਟੇਜਿਸ 'ਤੇ ਇਗਨੋਰ ਕਰਦੇ ਨੇ ਇਸ ਕਰਕੇ ਜਦੋਂ ਪੇਸ਼ੈਂਟ ਲੇਟ ਸਟੇਜ ਆਏਗਾ ਤਾਂ ਇਸ ਕਰਕੇ ਉਹਦੀ ਜਿਹੜੀ ਮੌਤ ਦਾ ਅੰਕੜਾ ਹੈਗਾ ਜ਼ਿਆਦਾ ਹੈਗਾ ਬਟ ਜੇ ਪੇਸ਼ੈਂਟ ਸਾਡੇ ਕੋਲ ਅਰਲੀ ਸਟੇਜ 'ਚ ਆਉਂਦਾ ਹੈਗਾ ਤਾਂ ਡੈਫੀਨੇਟਲੀ ਕੈਂਸਰ ਜਿਵੇਂ ਡਾਕਟਰ ਨਿਧੀ ਨੇ ਦੱਸਿਆ ਹੈ ਇਹ ਠੀਕ ਕਰਨ ਯੋਗ ਬਿਮਾਰੀ ਹੈਗੀ ਹੈ ਕਿ ਜਿਹਨੂੰ ਅਸੀਂ ਕਾਫੀ ਹੱਦ ਤੱਕ ਠੀਕ ਕਰ ਸਕਦੇ ਹੈਗੇ ਆ ਨਹੀਂ ਲੇਟ ਸਟੇਜ 'ਚ ਆਉਣ ਦਾ ਮਤਲਬ ਇਹ ਹੈਗਾ ਅਸੀਂ ਅਵੇਅਰਨੈਸ ਨਹੀਂ ਨਾ ਦੇ ਸਕੇ ਡੈਫੀਨੇਟਲੀ ਸਾਡਾ ਸਿਸਟਮ ਅਵੇਅਰਨੈਸ ਨਹੀਂ ਦੇ ਸਕਿਆ ਨਾ ਬਿਲਕੁਲ ਅਵੇਅਰਨੈਸ ਦੀ ਘਾਟ ਕਰਕੇ ਜਿਹੜੇ ਪੇਸ਼ੈਂਟ ਅਕਸਰ ਕਿਉਂਕਿ ਕੈਂਸਰ ਜਿਹੜੇ ਸ਼ੁਰੂਆਤੀ ਸਟੇਜਾਂ ਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਦੇ ਨਹੀਂ ਹੁੰਦਾ ਹੈਗਾ ਜਿਹਨੂੰ ਆਪਣੇ ਇੰਡੀਅਨ ਲੋਕ ਥੋੜ੍ਹਾ ਜਿਹਾ ਇੰਨਾ ਇਗਨੋਰ ਕਰਕੇ ਚੱਲਦੇ ਨੇ ਜਦੋਂ ਤੱਕ ਤਕਲੀਫ ਨਹੀਂ ਹੈਗੀ ਅਸੀਂ ਉਦੋਂ ਤੱਕ ਕਿਉਂ ਇਹਦਾ ਇਲਾਜ ਕਰਾਉਣਾ ਹੈਗਾ ਤਾਂ ਬੇਸਿਕਲੀ ਲੈਕ ਆਫ ਅਵੇਅਰਨੈਸ ਹੈਗੀ ਹੈ ਤਾਂ ਜਿਸ ਕਰਕੇ ਪੇਸ਼ੈਂਟ ਸਾਡੇ ਕੋਲ ਲੇਟ ਠੀਕ ਹੈ ਡਾਕਟਰ ਗਰਗ ਇਹਨਾਂ ਦੇ ਮੁਤਾਬਕ ਸਿਰਫ ਅਵੇਅਰਨੈਸ ਬਹੁਤ ਵੱਡੀ ਵਜ੍ਹਾ ਹੈਗੀ ਹੈ ਤੁਸੀਂ ਵੀ ਇਹੀ ਮੰਨਦੇ ਹੋ ਦੇਖੋ ਜਿੱਥੇ ਤੱਕ ਸਵਾਲ ਹੈ ਅਵੇਅਰਨੈਸ ਨਾਲ ਸੋਰਸਿਸ ਦੀ ਵੀ ਬੜੀ ਵੱਡੀ ਕਮੀ ਹੈ ਅਵੇਅਰਨੈਸ ਕਮੀ ਇਸ ਤਰ੍ਹਾਂ ਨਹੀਂ ਹੈ ਅਵੇਅਰਨੈਸ ਦੇ ਨਾਲ ਡਾਕਟਰ ਸਾਹਿਬ ਬ੍ਰੈਸਟ ਕੈਂਸਰ ਦਾ ਮੈਨੂੰ ਹੁਣੀ ਗੱਲ ਹੋ ਰਹੀ ਸੀ ਕਰਦੇ ਨੇ ਬ੍ਰੈਸਟ ਕੈਂਸਰ ਦੇ ਮੈਕਸੀਮਮ ਪੇਸ਼ੈਂਟ ਜਿਹੜੇ ਨੇ ਉਹ ਸਿਰਫ ਡਾਇਗਨੋਸਿਸ ਨਾਲ ਆਉਂਦੇ ਨੇ ਇੱਕ ਗੱਲ ਅਸੀਂ ਦੱਸੀ ਉਹਨਾਂ ਨੂੰ ਵੀ ਤੁਸੀਂ ਆਪਣੀ ਛਾਤੀ 'ਤੇ ਹੱਥ ਲਾ ਕੇ ਦੇਖੋ ਜੇ ਬੀਬੀ ਗੰਢ ਜੀ ਹੋਵੇ ਉਹ ਇੱਕ ਫਾਈਬਰੋਇਡ ਨੰਮਾ ਜਿਹੜੇ ਨੋਨ ਕੈਂਸਰਸ ਹੁੰਦੇ ਨੇ ਉਹ ਵੀ ਆ ਕੇ ਲੈ ਜਾਂਦੇ ਨੇ ਕਿ ਆਹ ਗੰਢ ਜੀ ਹੈ ਜਾਂ ਮੇਰੀ ਦੁੱਧੀ 'ਚੋਂ ਥੋੜ੍ਹਾ ਜਿਹਾ ਪਾਣੀ ਜਿਹਾ ਨਿਕਲਦਾ ਬਹੁਤ ਸਾਰੇ ਕੇਸ ਜਿਹੜੇ ਨੇ ਉਹ ਸਿਰਫ ਡਾਇਗਨੋਸ ਹੁੰਦੇ ਨੇ ਬ੍ਰੈਸਟ ਕੈਂਸਰ ਜਿੱਥੇ ਅਸੀਂ ਜਦ ਪੜ੍ਹਦੇ ਸੀ MBBS 'ਚ ਉਹਦੇ ਸੀ ਕਹਿੰਦੇ 2 ਸਾਲ ਦਾ ਸਰਵਾਈਵਲ ਕਿੰਨਾ ਹੈ 5 ਸਾਲ ਦਾ ਕਿੰਨਾ ਫਿਰ ਜਦ ਮੈਂ ਪੜ੍ਹਾਉਂਦਾ ਸੀ ਅਸੀਂ ਕਹਿੰਦੇ 10 ਸਾਲ ਦਾ ਕਿੰਨਾ 15 ਸਾਲ ਦਾ ਕਿੰਨਾ ਹੁਣ 20 ਸਾਲ 25 ਸਾਲ ਤੱਕ ਸਰਵਾਈਵਲ ਦੇ ਸਾਹਮਣੇ ਪਏ ਨੇ ਕੇਸ ਫਸਟ ਸਟੇਜ 'ਤੇ ਜਿਹਦਾ ਆਪਰੇਟ ਹੋ ਗਿਆ ਰੇਡੀਓਥੈਰੇਪੀ ਦੀ ਵੀ ਲੋੜ ਨਹੀਂ ਪੈਂਦੀ 2 ਸਾਲ ਦਵਾਈ ਦੇ ਕੇ ਚੱਲ ਜਾਂਦਾ ਜੇ ਪੂਰੇ ਦਾ ਪੂਰਾ ਨਿਕਲ ਗਿਆ ਬਾਕੀ ਜਦ ਉਹ 3rd-4th ਸਟੇਜ ਚਲਾ ਜਾਂਦਾ ਸਾਰਾ ਲਿਵਰ 'ਚ ਉਹ ਸਾਰੇ ਪਾਸੇ ਬੋਨ 'ਚ ਵੀ ਚਲਾ ਗਿਆ ਫਿਰ ਉਹ ਅਤੇ ਉਹ ਕੁਛ ਐਸੇ ਕੈਂਸਰ ਨੇ ਬ੍ਰੈਸਟ ਦੇ ਵੀ ਜਿਵੇਂ ਜਿਨ੍ਹਾਂ 'ਚ ਕਈ ਵਾਰੀ ਡਾਕਟਰ ਦੇ ਵਿੱਚ ਹੁੰਦਾ ਉਹਦਾ ਪਤਾ ਨਹੀਂ ਲੱਗਦਾ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਉਹ ਫੈਲੇ ਤੋਂ ਬਾਅਦ ਪਤਾ ਬਲਕਿ ਜਿੱਥੇ ਜੜ੍ਹਾਂ ਚੜ੍ਹੀਆਂ ਜਾਂਦੀਆਂ ਉੱਥੋਂ ਜਾ ਕੇ ਪਤਾ ਲੱਗਦਾ ਅਸੀਂ ਵੀ ਸੋ ਇਹ ਜਿਹੜੀ ਗੱਲ ਹੈਗੀ ਹੈ ਕਿ ਅਵੇਅਰਨੈਸ ਨਹੀਂ ਹੈਗੀ ਅਵੇਅਰਨੈਸ ਦੇ ਨਾਲ ਨਾਲ ਇਹ ਵੀ ਹੈ ਕਿ ਸਾਡੇ ਕੋਲ ਫੈਸਿਲਿਟੀਜ਼ ਨਹੀਂ ਜਿਹੜਾ ਮਰੀਜ਼ ਜਾਂਦਾ ਵੀ ਹੈ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਤਾਣਾ ਬਾਣਾ ਹੈ ਸਰਕਾਰੀ ਸਿਹਤ ਸੰਸਥਾਵਾਂ ਦਾ ਪਰ ਕੀ ਉਹ ਕੰਮ ਕਰ ਰਿਹਾ ਰੂਰਲ ਏਰੀਆ 'ਚ 1186 ਡਿਸਪੈਂਸਰੀਆਂ ਨੇ ਪੰਚਾਇਤ ਰਾਜ ਨੂੰ ਦਿੱਤੀਆਂ ਹੋਈਆਂ ਨੇ 800 ਡਾਕਟਰ ਉੱਥੇ ਲੱਗੇ ਆ 2.5 ਲੱਖ ਤਨਖਾਹ ਦਾ ਲੈਂਦਾ ਉਹ ਜਾਂਦਾ ਹੀ ਨਹੀਂ ਉੱਥੇ ਮਹਿਕਮਾ ਪੈਸੇ ਲੈ ਕੇ ਉਹਨੂੰ ਗੈਰ ਹਾਜ਼ਰ ਰੱਖਦਾ ਜਦ ਉਹਨਾਂ ਨੂੰ ਕਹਿ ਜਾਂਦਾ ਤੁਸੀਂ ਐਮਰਜੈਂਸੀ ਡਿਊਟੀ ਕਰਨਾ ਅਸੀਂ ਤਾਂ ਕਰਨੀ ਨਹੀਂ ਅਸੀਂ ਪੰਚਾਇਤ ਰਾਜ ਦੇ ਅੰਡਰ ਪੈਸੇ ਲੋਕਾਂ ਦੇ ਖਾਤਿਓਂ ਜਾ ਰਹੇ ਨੇ ਕੰਮ ਹੋ ਨਹੀਂ ਰਿਹਾ ਜਦ ਉਹਨਾਂ ਨੂੰ ਕਹਿ ਜਾਂਦਾ ਚਲ ਤੁਸੀਂ ਹੈਲਥ ਡਿਪਾਰਟਮੈਂਟ 'ਚ ਆ ਜਾਓ ਤਾਂ ਉਹ ਰੂਰਲ ਡਿਵੈਲਪਮੈਂਟ ਦਾ ਜਿਹੜਾ ਫਾਈਨੈਂਸ਼ੀਅਲ ਕਮਿਸ਼ਨਰ ਉਹ ਪੁੱਛਦਾ ਤੁਸੀਂ ਇਹਨਾਂ ਤੋਂ ਕੀ ਕਰਾਓਗੇ ਕਿਉਂਕਿ ਉਹ ਮੁਰੀ ਬੰਦ ਹੁੰਦੀ ਸਾਡੇ ਕੋਲ ਸਿਸਟਮ ਹੈਗਾ ਇੰਪਲੀਮੈਂਟੇਸ਼ਨ ਨਹੀਂ ਹੈਗੀ ਸਾਡੇ ਕੋਲ ਸਿਸਟਮ ਹੈਗਾ ਪੰਜਾਬ 'ਚ ਤਾਂ ਹੈਗਾ ਬਾਕੀ ਜਗ੍ਹਾ 'ਤੇ ਸਿਸਟਮ ਐਡਾ ਵੱਡਾ ਨਹੀਂ ਹੈ ਜਿੱਡਾ ਪੰਜਾਬ 'ਚ ਹੈ ਪੰਜਾਬ ਦੇ ਵਿੱਚ 2900 ਸਬ ਸੈਂਟਰ ਹੈ ਸਾਡੇ ਕੋਲ ਪੰਜਾਬ ਦੇ ਵਿੱਚ 17,000 ਸਾਡੇ ਕੋਲ ਆਸ਼ਾ ਵਰਕਰ ਹੈ ਅਤੇ ਉਹਦੇ 'ਤੇ 3,000 ਆਸ਼ਾ ਸੁਪਰਵਾਈਜ਼ਰ ਨੇ ਇਸੇ ਤਰ੍ਹਾਂ ਸਾਡੇ ਕੋਲ 1400 ਅਤੇ 86 ਡਿਸਪੈਂਸਰੀਆਂ ਨੇ 426 ਸਾਡੇ ਕੋਲ ਰੂਰਲ ਹੈਲਥ ਸੈਂਟਰ ਨੇ ਪ੍ਰਾਇਮਰੀ ਹੈਲਥ ਸੈਂਟਰ ਅਤੇ 90 ਹੈਗੇ ਨੇ ਅਰਬਨ ਪ੍ਰਾਇਮਰੀ ਹੈਲਥ ਸੈਂਟਰ 151 ਸਾਡੇ ਕੋਲ ਹੈਗੇ ਨੇ ਕਮਿਊਨਿਟੀ ਹੈਲਥ ਸੈਂਟਰ 64 ਸਾਡੇ ਕੋਲ ਹੈਗੇ ਨੇ ਤਹਿਸੀਲ ਅਤੇ ਡਿਸਟ੍ਰਿਕਟ ਲੈਵਲ ਦੇ ਹਸਪਤਾਲ ਇੰਨਾ ਵੱਡਾ ਇਨਫਰਾਸਟ੍ਰਕਚਰ ਕਿਸੇ ਹੋਰ ਸਟੇਟ 'ਚ ਨਹੀਂ ਹੈ ਅਸੀਂ ਘਰ ਘਰ ਜਾ ਸਕਦੇ ਹਾਂ ਪਰ ਸਾਡਾ ਜਿਹੜਾ ਕੰਮ ਦਾ ਢਾਂਚਾ ਹੈ ਉਹ ਇਸ ਤਰ੍ਹਾਂ ਵੀ ਅਸੀਂ ਅੱਗ ਲੱਗੀ ਤੋਂ ਮਸ਼ਕਾਂ ਦਾ ਭਾਅ ਪੁੱਛਦੇ ਹਾਂ ਜਦੋਂ ਐਮਰਜੈਂਸੀ ਹੋ ਗਈ ਜਾਂ ਕਿਸੇ ਨੇ ਰੌਲਾ ਪਾਤਾ ਪੰਜਾਬ ਨੂੰ ਤਾਂ ਹੁਣ ਕੈਂਸਰ ਕੈਪੀਟਲ ਕਿਹਾ ਜਾਣ ਲੱਗ ਪਿਆ ਜੀ ਨਹੀਂ ਪੰਜਾਬ ਮੈਂ ਇੰਨਾ ਵੱਡਾ ਸਿਸਟਮ ਹੈ ਇੰਨਾ ਵੱਡਾ ਸਿਸਟਮ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ ਉਸ ਦੇ ਬਾਵਜੂਦ ਪੰਜਾਬ ਵਿੱਚ ਕੈਂਸਰ ਟ੍ਰੀਟਮੈਂਟ ਪੰਜਾਬ ਵਿੱਚ ਕੈਂਸਰ ਦੇ ਹਸਪਤਾਲ ਇਹ ਕਿਉਂ ਹੋਇਆ ਮੈਂ ਇਹ ਵੀ ਦੱਸ ਦਿੰਦਾ ਇਹ ਅਫਵਾਹ ਹੈ ਇਹ ਅਫਵਾਹ ਇਹ ਫਲਾਈ ਗਈ ਜੀ ਕੈਂਸਰ ਟ੍ਰੇਨ ਆ ਜੀ ਕਿਉਂਕਿ ਇਲਾਜ ਫਰੀਦਕੋਟ ਮੈਂ ਫਰੀਦਕੋਟ ਤੋਂ ਬਾਅਦ ਰਜਿਸਟਰ ਲੱਗਿਆ ਅਸੀਂ ਉੱਥੇ ਲਾਤਾ ਰੇਡੀਓਥੈਰੇਪੀ ਯੂਨਿਟ ਹੁਣ ਫਰੀਦਕੋਟ ਜਾ ਕੇ ਦੇਖੋ ਕਿੰਨੇ ਕੇਸ ਹੁੰਦੇ ਹੁਣ ਕੈਂਸਰ ਟ੍ਰੇਨ 'ਚ ਨਹੀਂ ਜਾਂਦੇ ਲੋਕ ਦੂਜੀ ਗੱਲ ਜਦ ਮੁਲਦਾ ਸਰਕਾਰ ਨੇ ਇੱਥੇ ਪਿਛਲੇ 2011 ਤੋਂ CM ਰੈਡੀ ਫੰਡ ਸ਼ੁਰੂ ਕਰਿਆ ਹੋਇਆ ਸੀ CM ਰੈਡੀ ਫੰਡ ਦੇ ਵਿੱਚ ਟੋਟਲ 1.5 ਲੱਖ ਰੁਪਇਆ ਮਿਲਦਾ ਸੀ 56,000 ਕੇਸ ਆਏ ਪਿਛਲੇ 7-8 ਸਾਲਾਂ 'ਚ
जिन्हों पौने 800 करोड़ रुपया खर्चा होया, पर हूँ वो की है वह कोई हिसाब किताब नहीं। फरीदकोट मेडिकल का जो 20 करोड़ रुपया पहले कहने है नहीं जी, लगता कि कैंसर के मामले जी पंजाब नूं बदनाम किया, बिल्कुल बदनाम करे। असी सर्वे करे डोर टू डोर पूरी दुनिया के, अज तक डोर टू डोर एडा वड्डा सर्वे एक भी नहीं होया। माहर बैठे ने देख लैणगे 2,70,00,000 की आबादी नूं कंडे कंडे का डाटा एंटर करिया, 52,00,000 घर एक हैंडआउट दिता हर घर के, 45,000 वर्कर ला के, 9,000 सुपरवाइजर ला के, 1,300 वर्कशॉप में ट्रेन करके डेली डाटा ना सुन हुंदा सी। लख दे पिछे सी गिणिया भी लख दे पिछे किन्ने मरीज ने पिछले 5 सालां च, जिन्ने कैंसर के मरीज सीगे 5 सालां दे डाटे च वह 90,00,000 के पिछे 90 आए। जबकि जे मैं बाकी मुल्कां की गल करदा जिहड़े ताजे आ हुण दी रिपोर्ट जे तुसीं देखो 439 केस नवें साल च आउंदे ने अमरीका च पर लख, ਸਾਡੇ ਟੋਟਲ 91 ਸੀ। ਜੇ ਉਹਦਾ ਟੋਟਲ ਗਿਣਨੇ ਹੁੰਦਾ 1700-1750 ਕੇ। ਮੈਂ ਇਸ ਦੁਬਾਰਾ ਆਊਂਗਾ, ਇੱਕ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਡਾਕਟਰ ਗਰਗ ਹਰਾ ਨੇ ਅਮਰੀਕਾ ਦਾ ਜ਼ਿਕਰ ਕੀਤਾ ਹੈਗਾ, ਅਮਰੀਕਾ ਦੀ ਅਸੀਂ ਹਮੇਸ਼ਾ ਐਗਜ਼ਾਮਪਲ ਲੈਂਦੇ, ਚਾਹੇ ਇਕਨੋਮੀ ਦੀ ਹੋਵੇ, ਚਾਹੇ ਉਹਨਾਂ ਰਹਿਣ ਸਹਿਣ ਦੀ ਗੱਲ ਹੋਵੇ, ਉਹਨਾਂ ਲਾਈਫ ਸਟਾਈਲ ਦੀ ਗੱਲ ਹੋਵੇ, ਪਰ ਅਮਰੀਕਾ ਵਿੱਚ ਆਂਕੜੇ ਜ਼ਿਆਦਾ ਹੈਗੇ ਆ, ਭਾਰਤ ਵਿੱਚ ਘੱਟ ਹੈਗੇ ਆ, ਪਰ ਭਾਰਤ ਵਿੱਚ ਇਹ ਹੋਇਆ ਕਿਉਂ ਬਣਿਆ ਹੋਇਆ ਸਵਾਲ ਇੱਥੇ ਆ ਕੇ ਰੁਕਦਾ, ਕੈਂਸਰ ਤੋਂ ਕਿਵੇਂ ਜਿੱਤੀ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਚਰਚਾ ਦੇ ਵਿੱਚ, ਕੈਂਸਰ ਦੇ ਡਰ ਨੂੰ ਦੂਰ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ ਔਖਾ ਕਿਉਂ, ਇਸ ਸਵਾਲ 'ਤੇ ਅਸੀਂ ਵਾਪਸ ਆਏ ਹਾਂ। ਡਾਕਟਰ ਗਰਗ, ਮੈਂ ਤੁਹਾਡੇ ਕੋਲ ਵਾਪਸ ਆ ਰਿਹਾ। ਸਭਰਵਾਲ ਸਾਹਿਬ, ਸਮਾਜ ਸੇਵੀ ਸੰਸਥਾਵਾਂ ਨੂੰ ਕਿਉਂ ਖੜਾ ਹੋਣਾ ਪੈ ਰਿਹਾ? ਅਸੀਂ ਪਿਛਲੇ ਤਕਰੀਬਨ 11 ਸਾਲ ਤੋਂ ਕੈਂਸਰ ਅਵੇਅਰਨੈਸ ਅਤੇ ਡਿਟੈਕਸ਼ਨ 'ਤੇ ਕੰਮ ਕਰ ਰਹੇ ਹਾਂ। ਜਦ ਅਸੀਂ ਆਮ ਪਬਲਿਕ ਦੇ ਵਿੱਚ ਜਾਂਦੇ ਹਾਂ ਜਾਂ ਕਿਸੇ ਕਾਰਪੋਰੇਟ ਕਾਲਜ ਸਕੂਲ ਦੇ ਵਿੱਚ ਜਦੋਂ ਅਸੀਂ ਅਵੇਅਰਨੈਸ ਕਰਨ ਜਾਂਦੇ ਕਿ ਰੂਰਲ ਏਰੀਆ ਤਾਂ ਛੱਡੋ ਤੁਸੀਂ, ਸ਼ਹਿਰ ਦੀ ਵੀ ਜਿੰਨੀਆਂ ਲੇਡੀਜ਼ ਨੇ, ਅਸੀਂ ਉਹਨਾਂ ਨੂੰ ਕਨਵਿੰਸ ਕਰਦੇ ਹਾਂ ਵੀ ਤੁਸੀਂ ਆਪਣੇ ਜਿਹੜੇ ਰੈਗੂਲਰ ਮੈਮੋਗ੍ਰਾਫੀ ਪੈਪ ਸਮੀਅਰ ਟੈਸਟ ਕਰਾਓ, ਅਤੇ ਉਹ ਐਗਰੀ ਨਹੀਂ ਕਰਦੇ। ਉਹਨਾਂ ਦਾ ਪਹਿਲਾਂ ਹੀ ਕੁਐਸਚਨ ਹੁੰਦਾ ਜੀ ਜੇ ਆਪਾਂ ਟੈਸਟ ਕਰਾ ਲਿਆ ਜੇ ਪੋਜ਼ਿਟਿਵ ਨਿਕਲ ਆਇਆ ਫਿਰ ਕੀ ਹੋਏਗਾ। ਸਾਰਿਆਂ ਨਾਲੋਂ ਪਹਿਲੀ ਗੱਲ ਇਹ ਸਾਡੀ ਅਵੇਅਰਨੈਸ ਜਿਹੜੀ ਹੈ ਉਹ ਬਿਲਕੁਲ ਹੀ ਆਪਾਂ ਮੰਨ ਕੇ ਚੱਲੀਏ ਵੀ ਬਿਲਕੁਲ ਜੀਰੋ ਲੈਵਲ 'ਤੇ ਅਸੀਂ ਅੱਜ ਵੀ ਖੜ੍ਹੇ ਹਾਂ। ਅੱਜ ਵੀ ਜੀਰੋ ਲੈਵਲ 'ਤੇ ਹੈਗੇ ਹਾਂ ਸ਼ਹਿਰ ਦੇ। ਯੂ ਕਾਂਟ ਇਮੇਜਿਨ, ਮੈਂ ਤੁਹਾਨੂੰ PGIs ਦੇ ਵਿੱਚ ਇਹੋ ਜਿਹੇ ਲੇਡੀਜ਼ ਡਾਕਟਰ ਦਿਖਾ ਦਿੰਦੀ ਹਾਂ ਜਿਹੜੀਆਂ ਆਪਣੇ ਮੈਮੋਗ੍ਰਾਫੀਆਂ ਨਹੀਂ ਕਰਾਉਂਦੀ, ਉਹਨਾਂ ਨੂੰ ਪੁੱਛ ਲਿੱਤਾ ਜਾਏ ਨਾ ਉਹ ਵੀ ਤਿਆਰ ਨਹੀਂ ਹੁੰਦੀਆਂ। ਉਹਨਾਂ ਨੂੰ ਵੀ ਇੱਕ ਟਰੋਮਾ ਇੱਕ ਹੈਗਾ ਕੈਂਸਰ ਦਾ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਨਾਂ ਦਾ ਇੱਕ ਟਰੋਮਾ ਹੈ ਵੀ ਬਸ ਇੱਕ ਕੈਂਸਰ ਹੋ ਗਿਆ ਤਾਂ ਮਤਲਬ ਉਹਦਾ ਫਾਈਨਲ ਜਿਹੜਾ ਡੈਥ ਸਰਟੀਫਿਕੇਟ 'ਤੇ ਸਾਈਨ ਹੋ ਗਏ। ਆਪਾਂ ਨੂੰ ਜਦ ਤੱਕ ਅਸੀਂ ਬੇਸ ਲੈਵਲ ਤੋਂ ਨਹੀਂ ਚੱਲਾਂਗੇ, ਜਦ ਤੱਕ ਅਸੀਂ ਪਹਿਲੀ ਸਟੇਜ ਦੂਜੀ ਸਟੇਜ 'ਤੇ ਨਹੀਂ ਡਿਟੈਕਟ ਕਰਾਂਗੇ, ਤਾਂ ਉਸ ਤਦ ਤੱਕ ਤਾਂ ਸਾਡੀ ਪ੍ਰੋਬਲਮ ਸੋਲਵ ਨਹੀਂ ਹੋਣੀ। ਪ੍ਰੋਬਲਮ ਤਾਂ ਇਹ ਹੈ ਵੀ ਪਹਿਲੇ ਜਿਸ ਤਰ੍ਹਾਂ ਫੋਰਨ ਗੱਡੀ 'ਚ ਹੈ 40 ਸਾਲ ਤੋਂ ਬਾਅਦ ਤੁਹਾਡੀ ਅਗਰ ਇੰਸ਼ੋਰੈਂਸ ਕਰਦੇ ਹਾਂ ਤਾਂ ਮੈਮੋਗ੍ਰਾਫੀ ਨਾਲ ਕਰਦੇ ਹਾਂ, ਕੰਪਲਸਰੀ ਹੈ ਇੰਸ਼ੋਰੈਂਸ ਤੁਹਾਡੀ ਉੱਥੇ ਨਹੀਂ ਹੋਏਗੀ। ਇੱਥੇ ਵੀ ਹੋਣੀ ਚਾਹੀਦੀ ਸਿਸਟਮ, ਤੁਸੀਂ ਇੰਸ਼ੋਰੈਂਸ ਕਰਾ ਰਹੇ 40 ਸਾਲ ਤੋਂ ਬਾਅਦ, ਹਰ ਸਾਲ ਜਾਂ 2 ਸਾਲ ਬਾਅਦ ਜਿੰਨਾ ਕੁ ਪੀਰੀਅਡ ਹੁੰਦਾ ਮੈਮੋਗ੍ਰਾਫੀ ਦਾ, ਸਾਲ ਬਾਅਦ 2 ਸਾਲ ਬਾਅਦ ਰਿਪੀਟ ਕਰਨਾ, ਇੱਥੇ ਕਿਉਂ ਇਹ ਸਿਸਟਮ ਹੀ ਨਹੀਂ? ਫਿਰ ਜੇ ਕਰਾਉਣਾ ਜਾਵੇ ਤਾਂ ਤੁਹਾਨੂੰ ਅਗਰ ਮਾਰਕੀਟ 'ਚ ਜਾਓਗੇ ਤਾਂ ਮਾਰਕੀਟ 'ਚ ਮੈਮੋਗ੍ਰਾਫੀ ਦੀਆਂ ਮਸ਼ੀਨਸ, ਪਹਿਲੀ ਗੱਲ ਤਾਂ ਅੱਛੀ ਕੁਆਲਿਟੀ ਦੀ ਮਸ਼ੀਨ ਨਹੀਂ ਮਿਲੇਗੀ ਜਿਹੜੇ ਹੋਣਗੀਆਂ ਚਾਲੂ ਮਸ਼ੀਨਾਂ ਰੱਖੀਆਂ। ਗੌਰਮੈਂਟ ਸੈਕਟਰੀ ਜਾਂ ਚਲੇ ਜਾਓਗੇ ਤਾਂ PGI ਜਾਂ ਕਿਸੇ ਮੈਡੀਕਲ ਕਾਲਜ ਮਸ਼ੀਨ ਹੋਏਗੀ, ਉੱਥੇ ਰਾਸ਼ਨ ਨਾ ਹੁੰਦਾ, ਉੱਥੇ ਵੈਸੇ ਨਹੀਂ ਕੁਝ ਜਾ ਸਕਦੇ। ਆਪਾਂ ਤਾਂ ਕੁਝ ਇਹੋ ਜਿਹੇ ਸਿਸਟਮ ਬਣਾਉਣੇ ਚਾਹੀਦੇ ਵੀ ਪਬਲਿਕ ਪਲੇਸਿਸ 'ਤੇ ਜਾਂ ਕੁਛ ਇਹੋ ਜਿਹੇ ਪਲੇਸਿਸ 'ਤੇ ਸ਼ਹਿਰ ਦੇ 'ਚ 4 ਕਾਰਨਰ 'ਤੇ 4 ਮੈਮੋਗ੍ਰਾਫੀ ਦੀਆਂ ਮਸ਼ੀਨਾਂ ਲੱਗੀਆਂ ਹੋਣ, ਅਤੇ ਉੱਥੇ ਓਪਨ ਹੋਇਓ, ਫਰੀ ਆਫ ਕੋਸਟ ਇਹ ਹੋਣੀਆਂ ਚਾਹੀਦੀਆਂ। ਜੇ ਕੈਂਸਰ 'ਤੇ ਅਸੀਂ ਇੰਨਾ ਫੰਡ ਅਸੀਂ ਗੌਰਮੈਂਟ ਸੈਂਟਰ ਗੌਰਮੈਂਟ ਅਲਾਟ ਕਰਦੀ ਹੈ ਤੇ ਆਪਾਂ ਇਹਨੂੰ ਲੈਵਲ ਤੇ ਕਰੀਏ, ਕਿਉਂਕਿ ਅਵੇਅਰਨੈਸ ਤੇ ਅਸੀਂ ਪਕੜ ਲਵਾਂਗੇ ਤੇ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ। ਅਵੇਅਰਨੈਸ ਸਭ ਤੋਂ ਵੱਡੀ ਕਮੀ ਲੱਗਦੀ ਤੁਹਾਨੂੰ? ਬਹੁਤ ਜ਼ਿਆਦਾ। ਡਾਕਟਰ ਨੇ ਜੀ, ਇਹਨਾਂ ਨੇ ਮੈਮੋਗ੍ਰਾਫੀ ਦਾ ਜ਼ਿਕਰ ਕੀਤਾ ਹੈਗਾ, ਤੁਸੀਂ ਇਸ ਮੈਮੋਗ੍ਰਾਫੀ ਨੂੰ ਬੜੀਆ ਤਰੀਕੇ ਨਾਲ ਸਮਝਾ ਵੀ ਸਕਦੇ ਹੋ ਦਰਸ਼ਕਾਂ ਨੂੰ ਵੀ। ਸਵਾਲ ਇਹ ਹੈਗਾ, ਜਿਹੜੇ ਇਹਨਾਂ ਨੇ ਇੱਕ ਸਵਾਲ ਇਹ ਖੜਾ ਕੀਤਾ ਕਿ ਡਾਕਟਰ ਖੁਦ ਘਬਰਾਉਂਦੇ ਹੈਗੇ, ਡਾਕਟਰਾਂ ਨੂੰ ਖੁਦ ਟਰੋਮਾ ਹੈਗਾ, ਉਸ ਸਵਾਲ ਦਾ ਉਸ ਸਵਾਲ ਨੂੰ ਕਿਵੇਂ ਐਡਰੈਸ ਕਰੋਗੇ ਤੁਸੀਂ? ਡਰ ਦੇਖੋ 2 ਚੀਜ਼ਾਂ ਦਾ ਹੈ, ਇੱਕ ਤਾਂ ਬਈ ਇਹ ਡਰ ਹੈ ਵੀ ਜੇ ਬਿਮਾਰੀ ਨਿਕਲ ਆਈ ਤਾਂ ਫਿਰ ਕੀ ਹੋਊਗਾ, ਅਤੇ ਇੱਕ ਜਿਹੜਾ ਲੇਡੀਜ਼ 'ਚ ਸਪੈਸ਼ਲੀ ਜੇ ਅਸੀਂ ਆਪਣੇ ਰੂਰਲ ਏਰੀਆ 'ਚ ਚਲੇ ਜਾਈਏ, ਸ਼ਰਮ ਦੀ ਵੀ ਬਹੁਤ ਵੱਡੀ ਪ੍ਰੋਬਲਮ ਹੈ। ਉਹ ਲੋਕ ਲੇਡੀਜ਼ ਸਾਹਮਣੇ ਨਹੀਂ ਆਉਣਾ ਚਾਹੁੰਦੇ, ਕਿਸੇ ਦੇ ਨਾਲ ਡਿਸਕਸ ਨਹੀਂ ਕਰ ਸਕਦੇ। ਅਕਸਰ ਸਾਡੇ ਕੋਲ ਪੇਸ਼ੈਂਟ ਆਉਂਦੇ ਹੈ, ਸਟੇਜ ਵਧੀ ਹੋਈ ਹੁੰਦੀ ਹੈ, ਅਸੀਂ ਪੁੱਛਦੇ ਹਾਂ ਕਦੋਂ ਦੀ ਬਿਮਾਰੀ ਹੈ, ਅਤੇ ਘਰ ਵਾਲੇ ਕਹਿੰਦੇ ਜੀ ਸਾਨੂੰ ਤਾਂ ਮਹੀਨੇ ਦਾ ਹੀ ਦੱਸਿਆ, ਅਤੇ ਪੇਸ਼ੈਂਟ ਨੂੰ ਪੁੱਛੋ ਤਾਂ ਸਾਲ ਦੀ ਬਿਮਾਰੀ, 2 ਸਾਲ ਦੀ ਬਿਮਾਰੀ, ਅਤੇ ਉਹ ਪੇਸ਼ੈਂਟ ਆਪਣੇ ਘਰ ਵਾਲਿਆਂ ਨਾਲ ਹੀ ਨਹੀਂ ਸ਼ੇਅਰ ਕਰ ਸਕਦਾ ਵੀ ਮੈਨੂੰ ਇੱਕ ਪ੍ਰੋਬਲਮ। ਮੈਂ ਇੱਕ ਚੀਜ਼ ਸਮਝ ਰਿਹਾ ਡਾਕਟਰ ਜੀ, ਮੈਂ ਇਸ ਮਾਮਲੇ ਦੇ ਵਿੱਚ ਬੜੇ ਖੁੱਲ੍ਹ ਕੇ ਗੱਲ ਕਰਨਾ ਚਾਹੁੰਦਾ, ਲੇਡੀ ਆਪਦੇ ਹਸਬੈਂਡ ਨੂੰ ਵੀ ਨਹੀਂ ਦੱਸਦੀ? ਬਿਲਕੁਲ ਨਹੀਂ ਦੱਸਦੀ, ਅਤੇ ਉਹ ਬਸ ਇਹੀ ਜੀ। ਉਹਦੀ ਕੀ ਵਜ੍ਹਾ ਮੰਨਦੇ ਤੁਸੀਂ? ਇੱਕ ਤਾਂ ਸਾਡੀ ਐਜੂਕੇਸ਼ਨ ਦੇ ਵਿੱਚ ਕਮੀ ਹੈ, ਇੱਕ ਬਿਲਕੁਲ ਐਜੂਕੇਸ਼ਨ ਦੇ ਵਿੱਚ ਕਮੀ ਹੈ, ਇੱਕ ਡਰ ਉਹਨਾਂ ਨੂੰ ਲੱਗਦਾ ਜੇ ਸਾਡੀ ਬਿਮਾਰੀ ਫੜੇਗੀ ਸਾਨੂੰ ਘਰ ਤੋਂ ਕੱਢ ਨਾ ਦਿੱਤਾ ਜਾਵੇ, ਸਾਨੂੰ ਡਿਸਓਨ ਨਾ ਕਰ ਦਿੱਤਾ ਜਾਵੇ, ਸਾਡੀ ਕੋਈ ਰਿਸਪੋਂਸਿਬਿਲਟੀ ਨਾ ਲਵੇ, ਸਾਡੇ 'ਤੇ ਕੋਈ ਖਰਚਾ ਨਹੀਂ ਕਰਨਾ ਚਾਹੁੰਦਾ। ਸਾਨੂੰ ਆਪਣੇ 90% ਲੇਡੀਜ਼ ਜਿਹੜੀ ਸਾਡੇ ਕੋਲ ਆਉਂਦੀ ਹੈ ਉਹਨਾਂ ਦੇ ਨਾਲ ਮਾਇਕੇ ਵਾਲੇ ਆਉਂਦੇ ਹੈ,
ਉਹਨਾਂ ਦੇ ਇਨ-ਲਾਜ਼, ਉਹਨਾਂ ਦੇ ਹਸਬੈਂਡ ਕਈ ਵਾਰੀ ਮੈਜੋਰਟੀ 50% ਤੋਂ ਵੱਧ ਕੇਸਿਸ ਵਿੱਚ ਉਹਨਾਂ ਦਾ ਸਾਥ ਛੱਡ ਦਿੰਦੇ ਬਿਮਾਰੀ ਪਤਾ ਲੱਗਣ ਦੇ ਬਾਰੇ। ਇਸੇ ਡਰ ਤੋਂ ਲੇਡੀਜ਼ ਸ਼ਾਇਦ ਦੱਸਣ ਤੋਂ ਡਰਦੀਆਂ, ਉਹਨਾਂ ਨੂੰ ਲੱਗਦਾ ਵੀ ਜੇ ਇਹ ਓਪਨ 'ਚ ਆ ਗਿਆ ਤਾਂ ਸਾਡਾ ਘਰ ਬਾਰ ਸਭ ਛੁੱਟ ਜਾਏਗਾ। ਸਟੱਡੀ ਪਈ ਹੈ ਡਾਕਟਰ ਨਿਧੀ, ਦ ਗਲੋਬਲ ਬਰਡਨ ਆਫ ਡਿਜ਼ੀਜ਼ ਸਟੱਡੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਮਾਮਲੇ ਛਾਤੀ ਦੇ ਕੈਂਸਰ ਦੇ ਹੈ। ਉਹਦੇ ਵਿੱਚ ਇੱਕ ਸਟੱਡੀ ਦੇ ਵਿੱਚ ਇਹ ਗੱਲ ਵੀ ਕਹੀ ਗਈ ਹੈ ਕਿ ਜ਼ਿਆਦਾਤਰ ਜਿਹੜੇ ਕੇਸਿਸ ਹੈ ਉਹ ਪਿੰਡਾਂ ਨਾਲ ਰਿਲੇਟਡ ਹੈਗੇ ਆ। ਬਿਲਕੁਲ, ਇਹ ਅਸੀਂ ਮੰਨ ਕੇ ਚੱਲੀਏ ਕਿ ਪਿੰਡਾਂ ਨਾਲ ਰਿਲੇਟਡ ਹੈ। ਦੇਖੀਏ, ਜਿਹੜਾ ਬ੍ਰੈਸਟ ਕੈਂਸਰ ਹੈ ਉਹ ਜ਼ਿਆਦਾ ਅਰਬਨ ਲਾਈਫ ਸਟਾਈਲ ਕਰਕੇ ਹੈ, ਅਤੇ ਉਹ ਪਹਿਲਾਂ ਕੁਛ ਟਾਈਮ ਤੱਕ ਤਾਂ ਇਹ ਹੁੰਦਾ ਸੀ ਸਰਵਿਕਸ ਪਿੰਡਾਂ 'ਚ ਜ਼ਿਆਦਾ, ਲੇਟ ਵਿਆਹ ਹੋਣਾ, ਹਾਂ, ਅਤੇ ਬ੍ਰੈਸਟ ਸ਼ਹਿਰਾਂ 'ਚ ਹੁੰਦਾ ਸੀ। ਪਰ ਹੁਣ ਪ੍ਰੋਬਲਮ ਇਹ ਹੋ ਗਈ ਹੈ ਕਿ ਪਿੰਡਾਂ 'ਚ ਵੀ ਸ਼ਹਿਰਾਂ ਦਾ ਲਾਈਫ ਸਟਾਈਲ ਆ ਗਿਆ। ਹੁਣ ਪਿੰਡਾਂ 'ਚ ਪਿੰਡਾਂ ਵਾਲੀ ਗੱਲ ਕੋਈ ਰਹੀ ਨਹੀਂ ਹੈ, ਪਿੰਡਾਂ 'ਚ ਵੀ ਸਾਰੇ ਮਸ਼ੀਨਾਂ ਯੂਜ਼ ਕਰਦੇ ਹੈ, ਤੁਰਨਾ ਫਿਰਨਾ ਘੱਟ ਹੋ ਗਿਆ, ਖਾਣਾ ਪੀਣਾ ਸਾਰਾ ਹੁਣ ਉਹ ਸ਼ਹਿਰਾਂ ਵਾਲਾ ਹੋ ਗਿਆ, ਅਤੇ ਇਸ ਕਰਕੇ ਹੁਣ ਇਹ ਡਿਮਾਰਕੇਸ਼ਨ ਖਤਮ ਹੋ ਗਈ ਹੈ। ਹੁਣ ਬ੍ਰੈਸਟ ਇਸ ਟਾਈਮ ਦੇਸ਼ ਵਿੱਚ ਨੰਬਰ 1 ਕੈਂਸਰ ਹੈ ਲੇਡੀਜ਼ ਵਿੱਚ, ਭਾਵੇਂ ਉਹ ਕਿੱਥੇ ਵੀ ਤੁਸੀਂ ਗਿਣ ਲਓ। ਇਹਦਾ ਮਤਲਬ ਹੁਣ ਕੋਈ ਨਵੀਂ ਸਟੱਡੀ ਦੀ ਲੋੜ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਹੁਣ ਜਿਹੜਾ ਪਿੰਡਾਂ ਅਤੇ ਸ਼ਹਿਰਾਂ ਦੀ ਲਾਈਫ ਸਟਾਈਲ ਹੈ ਤਕਰੀਬਨ ਸੇਮ ਹੋ ਗਿਆ। ਬਿਲਕੁਲ ਜੀ, ਬਿਲਕੁਲ, ਲਾਈਫ ਸਟਾਈਲ ਸੇਮ ਹੋ ਗਿਆ। ਜੇ ਪਹਿਲਾਂ ਜ਼ਮਾਨਾ ਸੀਗਾ ਵੀ ਉਹ 10-10 ਕਿਲੋਮੀਟਰ ਆਮ ਹੀ ਤੁਰਦੇ ਫਿਰਦੇ ਸੀਗੇ, ਕਦੇ ਉੱਥੇ ਸਾਈਕਲ ਵੀ ਘੱਟ ਹੀ ਲੱਭਦੇ ਸੀਗੇ, ਪਰ ਹੁਣ ਤਾਂ ਤੁਰਨਾ ਫਿਰਨਾ, ਫਿਜ਼ੀਕਲ ਐਕਟੀਵਿਟੀ ਸਾਡਾ ਲਾਈਫ ਸਟਾਈਲ ਹੈ ਸਭ ਤੋਂ ਜ਼ਿਆਦਾ ਜ਼ਿੰਮੇਵਾਰ। ਬਿਲਕੁਲ ਡਾਕਟਰ ਨਵਲ, ਤੁਹਾਡੇ ਕੋਲ ਕਿਹੋ ਜਿਹੇ ਕੇਸ ਹੁੰਦੇ ਆ? ਸਰ, ਜਿਹੜਾ ਮੈਂ ਡਾਕਟਰ ਨਿਧੀ ਨਾਲ ਬਿਲਕੁਲ ਸਹਿਮਤ ਹਾਂ, ਅਕਸਰ ਅਸੀਂ ਦੇਖਦੇ ਹੈਗੇ ਹਾਂ ਪੇਸ਼ੈਂਟ ਜਿਹੜਾ ਬ੍ਰੈਸਟ ਕੈਂਸਰ ਸਾਰਿਆਂ ਨਾਲ ਕਾਮਨ ਕੈਂਸਰ ਹੈਗਾ, ਅਸੀਂ ਵੀ ਸਾਰਿਆਂ ਨਾਲ ਜ਼ਿਆਦਾ ਜਿਹੜੇ ਕੈਂਸਰ ਹੈਗੇ ਨੇ ਬ੍ਰੈਸਟ ਦੇ ਦੇਖਦੇ ਹੈਗੇ ਹਾਂ, ਅਤੇ ਅਕਸਰ ਜਿਹੜੀ ਮੈਡਮ ਦੀ ਗੱਲ ਕਹਿ ਰਹੇ ਨੇ ਕਿ ਪੇਸ਼ੈਂਟ ਲੇਟ ਆਉਂਦੇ ਨੇ, ਉਹ 'ਚ ਇੱਕ ਕਾਰਨ ਹੈਗਾ ਆਪਣੇ ਗਰੀਬੀ, ਕਿਉਂਕਿ ਹਰ ਕਿਸੇ ਕੋਲ ਇੰਨੇ ਸਾਧਨ ਵੀ ਨਹੀਂ ਹੈਗੇ ਕਿ ਉਹ ਆਪਣੀ ਜਾ ਕੇ ਟੈਸਟ ਕਰਾਵੇ, ਹਰ ਚੀਜ਼ ਮਹਿੰਗੀ ਹੈਗੀ ਹੈ। ਅਤੇ ਜਿਵੇਂ ਸਰ ਨੇ ਵੀ ਪਹਿਲਾਂ ਗੱਲ ਕੀਤੀ ਸੀਗੀ ਕਿ ਜਿਹੜੇ ਆਪਣੇ ਪ੍ਰਾਇਮਰੀ ਹੈਲਥ ਸੈਂਟਰਸ ਹੈਗੇ ਨੇ ਉੱਥੇ ਜੀ ਫੈਸਿਲਿਟੀਜ਼ ਨਹੀਂ ਹੈਗੀ ਕਿ ਉਹ ਨੇੜੇ ਆਪਣੇ ਕਰਾ ਸਕੇ, ਅਲਟੀਮੇਟਲੀ ਉਹਨਾਂ ਨੂੰ ਕਿਸੇ ਵੱਡੇ ਸ਼ਹਿਰ 'ਚ ਜਾਣਾ ਪੈਂਦਾ ਜਿੱਥੇ ਉਹਨਾਂ ਦੇ ਪੈਸੇ ਲੱਗਦੇ ਨੇ। ਆਪਣੇ ਕੋਲ ਕੋਈ ਇੰਸ਼ੋਰੈਂਸ ਤਾਂ ਇੱਦਾਂ ਦਾ ਹੈ ਨਹੀਂ ਗਾ ਕਿ ਜਿਹਦੇ ਨਾਲ ਪੇਸ਼ੈਂਟ ਕਵਰਡ ਹੋਵੇ ਕਿ ਆਪਣੇ ਐਨੂਅਲੀ ਟੈਸਟ ਕਰਾਉਂਦਾ ਰਹੇ। ਅਤੇ ਜਿਹੜੀ ਚੀਜ਼ ਹੈਗੀ ਹੈ ਕਿ ਇਸ ਕਰਕੇ ਕੁਛ ਹੱਦ ਤੱਕ ਪੇਸ਼ੈਂਟ ਜਿਹੜੇ ਲੇਟ ਆਉਂਦੇ ਨੇ ਸਾਡੇ ਕੋਲ ਵੀ। ਠੀਕ ਹੈ ਡਾਕਟਰ ਗਰਗ, ਇਕਾਨਮੀ ਬਹੁਤ ਵੱਡੀ ਵਜ੍ਹਾ ਹੈਗੀ ਹੈ? ਇਕਾਨਮੀ ਸਭ ਤੋਂ ਵੱਡੀ ਵਜ੍ਹਾ ਹੈ, ਔਰ ਇਕਾਨਮੀ ਕਰਕੇ ਹੀ ਜਿਹੜਾ ਇਹ ਪ੍ਰਚਾਰ ਹੀ ਬਣਾ ਐਨਜੀਓਜ਼ ਕਰਦੀਆਂ ਨੇ ਵੀ ਮੈਮੋਗ੍ਰਾਫੀ। ਇੱਕ ਇਵਾ ਨੇ ਲਿਖਿਆ, ਉਹਨੇ ਲਿਖਿਆ ਕਿਤਾਬ ਲਿਮਿਟਸ ਟੂ ਮੈਡੀਸਨ, ਦੂਜੀ ਕਿਤਾਬ ਉਹਨੇ ਲਿਖੀ ਹੈ ਮੈਡੀਕਲ ਨੈਮੇਸਿਸ, ਜਿਵੇਂ ਕਾਰਡੋਰ 'ਚ ਪਾਦੋਕਥੀਟਰ ਕਿੰਨੇ ਕਥੀਟਰਾਂ ਦੇ ਨਾਲ ਇੰਜਰੀ ਹੋ ਜਾਂਦੀ ਹੈ ਵੈਸਲ ਦੇ ਇੰਟਰਨਲ ਵਾਲ ਨੂੰ, ਉਹਦੇ ਨਾਲ ਕਿੰਨਿਆਂ ਦੇ ਵਿੱਚ ਪਲੇਕ ਬਣਦੇ ਨੇ, ਇਹ ਕਿਸੇ ਨੇ ਸਟੱਡੀ ਨਹੀਂ ਕਰੀ, ਅਤੇ ਕਿੰਨੇ ਅਰਲੀ ਡਾਇਗਨੋਸ ਹੋਏ। ਇਹੀ ਮੈਮੋਗ੍ਰਾਫੀ ਦਾ ਅਮਰੀਕਨ ਜਿਹੜੀ ਸੋਸਾਇਟੀ ਸੀ, ਅਮਰੀਕਨ ਮੈਡੀਕਲ ਐਸੋਸੀਏਸ਼ਨ, ਉਹਨੇ ਪਹਿਲਾਂ 50 ਸਾਲ ਰੱਖੀ, ਇੰਡਸਟਰੀ ਨੇ ਜ਼ੋਰ ਪਾ ਕੇ ਉਹਨਾਂ ਤੋਂ 40 ਸਾਲ ਕਰਾਇਆ ਵੀ ਨਹੀਂ 40 ਸਾਲ 'ਤੇ ਮੈਮੋਗ੍ਰਾਫੀ, ਕਿਉਂਕਿ ਮੈਮੋਗ੍ਰਾਫੀ ਮਸ਼ੀਨਾਂ ਕਿਵੇਂ ਵਿਕਣਗੀਆਂ? ਅਸੀਂ ਕੀ ਹੈ, ਸਾਡੇ ਇੱਕ ਨਾ ਇਹ ਵੀ ਉਹ ਕਹਿਤਾ ਜਿਵੇਂ ਉਹ ਕਰੇਨ ਕੈਂਸਰ ਟ੍ਰੇਨ ਆ, ਸਭ ਕੈਂਸਰ ਟ੍ਰੇਨ ਨੂੰ ਉਤਰ ਪਏ। ਹਰੇਕ ਬੰਦਾ ਅਸੀਂ ਬਿਲਕੁਲ ਪਿਛਲੱਗ ਕਰਕੇ ਚੱਲਦੇ ਹਾਂ, ਅਸੀਂ ਵਿਗਿਆਨ ਨੂੰ ਛੱਡ ਕੇ ਚੱਲਦੇ ਹਾਂ, ਫਿਰ ਕੋਈ ਐਨ ਜੀ ਓ ਖੜੀ ਹੋ ਗਈ, ਕੋਈ ਕੁਛ ਖੜਾ ਹੋ ਗਿਆ ਵੀ ਅਸੀਂ ਵੀ ਕਰਨ ਚੱਲੇ ਹਾਂ, ਮੈਮੋਗ੍ਰਾਫੀ ਹੱਲ ਨਹੀਂ। ਮੇਰੀ ਬੇਨਤੀ ਸੁਣ ਲਓ, ਮੈਂ ਆ ਰਿਹਾ। ਮੈਮੋਗ੍ਰਾਫੀ ਰਿਪੀਟਡ ਕਰਨੀ ਹੈ ਜਿਹੜੀ, ਜਿਹਨਾਂ ਦੇ ਬ੍ਰੈਸਟ ਥੋੜ੍ਹੀ ਜਿਹੀ ਉਹ ਹੋਵੇ ਬੈਠੇ ਨੇ ਓਨਕੋਲੋਜਿਸਟ, ਉਹਨੂੰ ਜ਼ਿਆਦਾ ਰੇਡੀਏਸ਼ਨ ਦੇਣੀ ਪੈਂਦੀ ਹੈ। ਈਵਨ ਚੈਸਟ ਦੇ ਜ਼ਿਆਦਾ ਐਕਸਰੇ ਹੋਣਗੇ ਤਾਂ ਵੀ ਤੁਹਾਨੂੰ 2 ਓਨਕੋਲੋਜਿਸਟ ਬੈਠੇ ਨੇ ਇੱਥੇ, ਜਿੰਨੇ ਰੇਡੀਏਸ਼ਨ ਨੂੰ ਅਸੀਂ ਐਕਸਪੋਜ਼ਰ ਕਰਾਂਗੇ ਉਦੋਂ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਕੈਂਸਰ ਉਹਦੇ 'ਚ ਵੱਧ ਚਾਂਸਿਸ ਹੋਣਗੇ, ਕਿਉਂਕਿ ਰੇਡੀਏਸ਼ਨ ਕੈਨ ਕਾਜ਼ ਕੈਂਸਰ। ਰੇਡੀਏਸ਼ਨ ਕੈਨ ਕਾਜ਼ ਤੁਸੀਂ ਹਰ 6 ਮਹੀਨਾ, ਤੁਸੀਂ ਸਾਲ ਬਾਅਦ ਮੈਮੋਗ੍ਰਾਫੀ ਕਰਾ ਲਓ, ਜੀ ਇੱਥੇ ਆਇਆ ਸੀ ਸਾਡੇ ਕੋਲ ਵੀ 500 ਮੈਮੋਗ੍ਰਾਫੀ ਮਸ਼ੀਨਾਂ ਖਰੀਦ ਲਓ ਜੀ, PGI ਦਾ ਬੰਦਾ ਆ ਗਿਆ ਨਾਲ, ਹੈੱਡ ਆਫ ਦੀ ਰੇਡੀਓਲੋਜੀ ਡਿਪਾਰਟਮੈਂਟ। ਮੈਂ ਕਿਉਂ ਖਰੀਦੀਏ, ਕਦੇ ਵਾਸਤੇ ਖਰੀਦਣੀਆਂ ਨੇ, ਕੀ ਕਰਨੀਆਂ ਨੇ ਦੱਸੋ ਮੈਨੂੰ, ਤੁਹਾਡੇ ਕੋਲ 2 ASHA JOTI BAN ਨੇ, ਤੁਸੀਂ ਮੈਨੂੰ ਦੱਸੋ ਕਿੰਨੇ ਕਰ ਅਰਲੀ ਡਾਇਗਨੋਸ ਕਰੇ ਨੇ, ਕਿੰਨੇ ਸਰਵਾਈਕਲ ਕੈਂਸਰ ਤੁਸੀਂ ਅਰਲੀ ਡਾਇਗਨੋਸ ਕਰੇ ਨੇ, ਕਿੰਨੇ ਬ੍ਰੈਸਟ ਕੈਂਸਰ ਕਰੇ ਨੇ ਜਿਹੜੇ ਅਦਰਵਾਈਜ਼ ਨਹੀਂ ਹੋਣੇ ਸੀ। ਸੋ ਸਾਨੂੰ ਇਹ ਗੱਲ ਸਮਝਣੀ ਪੈ ਗਈ, ਅਸੀਂ ਇੱਕ ਪਾਸੇ ਵੀ ਇੰਨੀ ਬਿਮਾਰੀ ਹੈਗੀ ਹੈ, ਬਿਮਾਰੀ ਨੂੰ ਇਦੋਂ ਸਸਤਾ ਤਰੀਕਾ ਹੈਗਾ ਟੈਕਲ ਕਰਨ ਦਾ, ਪਰ ਜਦ ਉਹਦੇ 'ਚ ਇੰਡਸਟਰੀ ਆ ਜਾਂਦੀ ਹੈ, ਜਦ ਉਹਦੇ 'ਚ ਬਿਜ਼ਨਸ ਆ ਜਾਂਦਾ ਤਾਂ ਉਹਦੇ ਇੰਟਰਸਟ ਹੋਰ ਬਦਲ ਜਾਂਦੇ। ਡਾਕਟਰ ਸਾਹਿਬ, ਹਾਂਜੀ, ਮੈਮੋਗ੍ਰਾਫੀ ਤੁਸੀਂ ਕਹਿ ਰਹੇ ਇੱਕ ਬਿਜ਼ਨਸ ਦਾ ਤਰੀਕਾ ਵੀ ਹੈਗਾ। ਹਾਂ ਹਾਂ, ਬਿਲਕੁਲ, ਮੈਡੀਕਲ ਟੂਰਿਜ਼ਮ ਦਾ ਇੱਕ ਹਿੱਸਾ, ਬਿਲਕੁਲ ਹੈਗਾ। ਸਵਾਲ ਇਹ ਹੈਗਾ ਡਾਕਟਰ ਦਰ, ਜੇ ਮੈਮੋਗ੍ਰਾਫੀ ਨਹੀਂ ਤਾਂ ਫਿਰ ਹੋਰ ਕੀ? ਨਹੀਂ, ਮੈਂ ਇਹ ਕਈ ਨਹੀਂ, ਤੁਸੀਂ ਇਹਨੂੰ ਆਈਦਰ ਔਰ 'ਚ ਕਦੀ ਵੀ ਨਹੀਂ, ਕੋਈ ਚੀਜ਼ ਵੀ ਆਈਦਰ ਔਰ 'ਚ ਨਹੀਂ, ਕਿਉਂਕਿ ਜੇ ਸਰਜਰੀ ਨਹੀਂ ਤਾਂ ਫਿਰ ਕੀ ਹੈ, ਰੇਡੀਓਥੈਰੇਪੀ ਨਹੀਂ ਫਿਰ ਕੇ ਨੋ। ਕੈਂਸਰ ਦਾ ਟ੍ਰੀਟਮੈਂਟ ਦੇ ਵਿੱਚ ਬੇਸਿਕ ਪ੍ਰਿੰਸੀਪਲ, ਪਹਿਲਾਂ ਮੈਂ ਅਜੇ ਅਗਲੇ ਸੈਕਸ਼ਨ ਜਾਵਾਂਗਾ ਵੀ ਹੁੰਦਾ ਕਿਉਂ ਆ ਕੈਂਸਰ, ਉਹ 'ਤੇ ਵੀ ਮੇਰਾ ਡਿਫਰੈਂਸ ਵੀ ਨੇ। ਬੇਸਿਕ ਹੈ ਅਰਲੀ ਡਾਇਗਨੋਸਿਸ, ਫਿਰ ਟ੍ਰੀਟਮੈਂਟ, ਟ੍ਰੀਟਮੈਂਟ ਦੇ ਵਿੱਚ ਅਸੀਂ ਐਡਜੂਵੈਂਟ ਥੈਰੇਪੀ ਕਹਿੰਦੇ ਹਾਂ, ਟ੍ਰੀਟਮੈਂਟ ਸਰਜਰੀ ਕਰਦੇ ਹਾਂ, ਕਿਤੇ ਰੇਡੀਓਥੈਰੇਪੀ ਦਿੰਦੇ ਹਾਂ, ਕਿਤੇ ਆਪਣਾ ਨਾਲ ਕੀਮੋਥੈਰੇਪੀ ਦਿੰਦੇ ਹਾਂ, ਕਿਤੇ ਇਕੱਲੀ ਸਰਜਰੀ
सौ तरह की मोडलिटी मरीजों ने लोगों को दसन की लड़ नहीं है पर जे तो उन्होंने बैलेंस न करो जी चीज़ की जिनी लड़ है उस हिसाब न करो मरीज को टाइम के उत्ते मिले तो फिर ठीक है साढ़े तो जी सब तो वीडी पहुँच है जी असी कहा दो वक्तावान ने ठीक कहा यह भी मरीज न तो बेचारे हस्पताल तो उन्होंने पता ही नहीं लगता जे वो जिन्ना कि जी वो शर्म है मैं 32 साल के मैडिकल कॉलेज के कैरीयर के मैनू कदे ए नहीं मिले जब असी स्टूडेंट सी उदो जरूर आता सी भी पेशेंट भी नाल लिवर के ही एडे एडे पे ने नड्यूल अदरवाइज मैनू तो कदे बहुत सारे मरीज जोड़े से वो सीधे अर्ली लागू सर मेरी अपनी माँ 85 साल की उम्र मैं गया संगरूर मैंने कहा पुता देखी जरा की है देखो एडा वा ट्यूमर मैं उत्थे सर्जन को कहा मैं यार इन वाइड एक्सीजन कर दे वो मेरा स्टूडेंट मैंने कहता जी वाइड एक्सीजन मैं क्या यार माता ने उधर कराना नहीं वाइड एक्सीजन कराया और अभी आके MRM करो जो निकला कुछ नहीं 15 साल जींदे रहे 100 साल की उम्र से डैथ हो डैथ भी कैंसर करके नहीं हुई डैथ ओल्ड एज हुई कैंसर की केड़ी स्टेज तो सर्वाइवल हो सकता सर्वाइवल फर्स्ट स्टेज तो हो तो ब्रेस्ट कैंसर दे 25-25 साल जींदे ने मेरी भांजनू है 1992 च ऑपरेट करा सी हुण भी तुरी फिरदी है फर्स्ट स्टेज पर ऑपरेट हो जाए 25-25-30 साल के सर्वाइवल मेरे को रिकॉर्डेड ने सो यही जी गल नहीं है जे कैंसर का जब सैकेंड स्टेज चला गया वो सर्वाइवल काफ़ी घट जाता है थर्ड स्टेज तो फिर बहुत ही ज़्यादा घट जाता है फोर्थ से तो एवं जा रहे हो तुम जैसे लोग हस्पताल जा रहे हो टाटा जा रहे हो कुछ नहीं होंगे सो कहने का मेरा मतलब मैं जी गल कहना छोटी जी वो यह है भी कैंसर को हुआ बना के जो इन्होंने दो वक्त ने ठीक कहा एक्सपर्ट ने रोज़ देखते हैं हुआ बना के पेश कर बजाय भी लोगों को पता नहीं जी लोग मूर्ख ने जी लोग ध्यान नहीं करते जी वो बजाय लोड़ यह है कि असी फैसिलिटी प्रोवाइड करिए लोग इन्ने मूर्ख नहीं है सरकार दी प्रायोरिटीज गलत ने ठीक है ठीक है होर छोटा ब्रेक लवेंगे ब्रेक तो वापस आवेंगे ये भी समझने की जरूरत हैगी है कैंसर हुंदा क्यों है तो कैंसर हुआ क्यों बनाया जा रहा है वो डॉक्टर गर्ग ने थोड़े जे पॉइंट पर सू समझाने की कोशिश की है पर कैंसर हुंदा किवें है लगातार साढ़े ते वाधा स्ट्रैस साडा खान पीन साडा रहन सहन की प्रदूषण नाल भी कैंसर हुंदा सवाल यह भी है पानी नाल भी हुंदा हवा नाल भी हुंदा किहड़े पानी नाल हुंदा किहड़ी हवा नाल हुंदा किहड़े कीटनाशकां दी वजह नाल हो रहा है यह सवाल सारे होणगे असी अपनी जिंदगी दे विच कसरत घटाती है रोज़ के काम काज घटाते हैं असी सिर्फ बैठे रहने कितने उहदे नाल तां नहीं कैंसर हो रहा कैंसर होने की वजह की हैगी ब्रेक तो वापस आके ये सवाल होगा जरूर कैंसर तो जितिए किवें सवाल असं यह पूछ रहे कैंसर डर को दूर करके लोगों को जागरूक करना औखा क्यों सबरवाल साहब पहले तुम मैमोग्राफी का मैं जवाब दे दो जो डॉक्टर गर्ग ने सवाल चुके मैं तो कल्या का नहीं गा तो जिन्या भी मैं समाज सेवी संस्थावान मिलता जो जो कैंसर के विरुद्ध काम कर दी पी उन्हों का पहला रिएक्शन जो मैमोग्राफी आकर रुकया हों मैं बहुते डॉक्टरों भी मिले है जिन्होंने मैमोग्राफी का जिक्र किया है पर डॉक्टर गर्ग ये सहमत नहीं है पूरी तरह डॉक्टर गर्ग के एनालिसिस एक्सपीरियंस बड़ा वड्डा पर असी बेसिकली एक चीज़ देखिए अगर असी ब्रेस्ट कैंसर नू डिटेक्ट करना है तो होर वे आउट की है पहला जिहड़ा साइंस इन्हां दे मेडिकल साइंस दे विच तां इही हैगा भी उहदी मैमोग्राफी करके ही उहदे विच पता लगता भी ये ब्रेस्ट कैंसर दा कुछ है कि नहीं अगर वह कुछ डाउट करते हैं फिर सैकेंड स्टैप ते FNAC होंदी है ना और पहले तो एक बार बेसिक तो साढ़े को ही है ना बेसिक तो स्टार्ट तो आप मैमोग्राफी तो ही करांगे मैं इस थोड़ी जी क्लैरिफिकेशन देना चाहना जिवें सर ने कहा एक्चुअली आपां हुण पर्टिकुलर गल कर रहे हैं ब्रेस्ट कैंसर की ना ब्रेस्ट कैंसर नूं असीं 3 तरीके नाल डिटेक्ट कर सकते हैं पहला हैगा जिहड़ा सैल्फ ब्रेस्ट एग्जामीनेशन जिहड़ियां फीमेल अक्सर साडे कोल आउंदियां जिवें कह लो कि उन्होंने अपने आप देखिया हैगा सैकेंड हुंदा क्लीनिकल एग्जामीनेशन जिहड़ा कि कोई फीमेल हैगी आस पास के किसी डॉक्टर नूं दिखाउण गई तो उन्हें एग्जामिन करके ब्रेस्ट पता किया जी ये कि कोई लंप हैगा या कोई कैंसर हैगा थर्ड हुंदा मैमोग्राफी अपने इंडिया च स्पेसिफिकली क्योंकि अपना एक कह लो कि हजे भी अपना मिडल इनकम ग्रुप कंट्री च मन्नया जांदा हैगा अपने को रिसोर्स लिमिटेड ने कि इंडिया च कि मैमोग्राफी जायज़ है करना कि नहीं स्टडीज़ हुई वड्डे वड्डे जिहड़े अपने इंस्टीट्यूट हैगे ने मैं नाम नहीं लवांगा बट उस च एक चीज़ सारे नाल सामने आई कि मैमोग्राफी की करिए कि ना करिए एक तो अपनी जिहड़ी पॉपुलेशन हैगी वो काफ़ी ज़्यादा हैगी है मैमोग्राफी इन्नी कॉस्ट इफेक्टिव नहीं हैगी अपने सिनेरियो च एज कंपेयर टू वेस्टर्न कंट्रीज मेरे को डाटा भी पे हुए 18 लाख मरीजों से सिर्फ साढ़े को 1600 एक्सपर्ट है मैं उही गल कर सैकेंड हैगा कि क्लीनिकल एग्जामीनेशन जिहड़ी भी औरत जिन्हों कोई प्रॉब्लम नहीं हैगी वो क्लीनिकल एग्जामीनेशन कराने डॉक्टर को नहीं आएगी अक्सर असी देखते हैं थर्ड हैगा सैल्फ ब्रेस्ट एग्जामीनेशन या कह लो कि औरत नूं पता कि इदां दी चीज़ हैगी है सानू डॉक्टर को जाना हैगा जिहड़ा पहला जिहड़ा स्टैप हैगा सैल्फ ब्रेस्ट एग्जामीनेशन या कह लो कि अवेयरनैस अल्टीमेटली यही निष्कर्ष कढ़िया कि औरतों नूं जागरूक करो कि जे उन्हां नूं कोई लंप लगता हैगा तो उन्हों इग्नोर ना करन उन्हों
ਆਪਣੇ ਜੋ ਨਜ਼ਦੀਕੀ ਡਾਕਟਰ ਹੈਗਾ ਉੱਥੇ ਜਾਣ। ਬਟ ਸਮੱਸਿਆ ਦਾ ਹੱਲ ਇਦਾਂ ਹੋ ਸਕਦਾ ਕਿ ਫੀਮੇਲ ਡਾਕਟਰ ਦੀ ਗਿਣਤੀ ਜ਼ਿਆਦਾ ਹੋਵੇ? ਸਰ ਉਹਦੇ ਨਾਲ ਬਹੁਤ ਨਹੀਂ ਹੋ ਸਕਦਾ, ਉਹਦੇ ਨਾਲ ਫਰਕ ਨਹੀਂ ਪੈਂਦਾ, ਨਹੀਂ ਫਰਕ ਪੈਂਦਾ ਨਹੀਂ। ਜਿਹੜੀ ਮੈਮੋਗ੍ਰਾਫੀ ਦੀ ਵੀ ਗੱਲ ਹੈਗੀ ਆ, ਅਲਟੀਮੇਟਲੀ ਇਹ ਨਹੀਂ ਹੈਗਾ ਕਿ ਮੈਮੋਗ੍ਰਾਫੀ ਇਜ਼ ਰੋਂਗ, ਕਿ ਜਿੱਥੇ ਫੈਸਿਲਿਟੀ ਹੈਗੀ ਹੈ, ਜੇ ਆਪਾਂ ਹੁਣ ਪਿੰਡ 'ਚ ਗੱਲ ਕਰੀਏ, ਪਿੰਡ 'ਚ ਮੈਮੋਗ੍ਰਾਫੀ ਦੀ ਮਸ਼ੀਨ ਨਹੀਂ ਹੈਗੀ ਅਤੇ ਨਾ ਹੀ ਔਰਤ ਦੀ ਪਹੁੰਚ ਹੈਗਾ ਕਿ ਉਹ ਮੈਮੋਗ੍ਰਾਫੀ ਕਰਾਵੇ। ਬਟ ਜੇ ਸ਼ਹਿਰੀ ਜਿੱਥੇ ਪਾਪੂਲੇਸ਼ਨ, ਜਿੱਥੇ ਫੈਸਿਲਿਟੀ ਹੈਗੀ, ਅਸੀਂ ਕਿਉਂਕਿ ਅਸੀਂ ਪ੍ਰਾਈਵੇਟ ਸੈਕਟਰ 'ਚ ਹੈਗੇ ਹਾਂ, ਅਸੀਂ ਦੇਖਦੇ ਹਾਂ ਪੇਸ਼ੈਂਟ ਐਜੂਕੇਟਡ ਹੈਗੇ ਨੇ, ਅੱਜ ਦੀ ਡੇਟ 'ਚ ਮੈਮੋਗ੍ਰਾਫੀ ਕਰਾ ਕੇ ਆਉਂਦੇ ਨੇ। ਮੈਂ ਇੱਕ ਚੀਜ਼ ਸਵਾਲ ਕਰ ਲਾਂ, ਹਾਂਜੀ, ਪ੍ਰਾਈਵੇਟ ਸੈਕਟਰ ਇਸ ਮਾਮਲੇ 'ਚ ਜ਼ਿਆਦਾ ਲੁੱਟਦੇ ਪਏ? ਨਹੀਂ ਸਰ, ਇੱਦਾਂ ਚੀਜ਼ ਨਹੀਂ ਹੈਗੀ। ਦੇਖੋ, ਹਰ ਜਿਹੜੀ ਆਰਗੇਨਾਈਜੇਸ਼ਨ ਕੰਮ ਕਰ ਰਹੀ ਹੈਗੀ ਆ, ਪ੍ਰਾਈਵੇਟ ਸੈਕਟਰ ਦਾ ਪੈਕੇਜ ਦਿੱਤੇ ਜਾ ਰਹੇ ਆ। ਸਰ ਮੈਂ ਉਹੀ ਦੱਸ ਰਿਹਾ ਸਰ, ਜਿਹੜੀ ਤੁਹਾਨੂੰ ਗੱਲ ਕਰ ਰਿਹਾ ਹੈਗਾ, ਜਿਹੜਾ ਗੌਰਮੈਂਟ ਇੰਸਟੀਟਿਊਟ ਹੈਗਾ ਉਹ ਵੀ ਪੇਸ਼ੈਂਟ ਦੀ ਵੈਲਫੇਅਰ ਵਾਸਤੇ ਕੰਮ ਕਰ ਰਿਹਾ, ਪ੍ਰਾਈਵੇਟ ਇੰਸਟੀਟਿਊਟ ਵੀ ਪੇਸ਼ੈਂਟ ਦੀ ਵੈਲਫੇਅਰ ਵਾਸਤੇ ਕੰਮ ਕਰ ਰਿਹਾ। ਬਟ ਜਿਹੜਾ ਇਹ ਪ੍ਰੋਜੈਕਟ ਕੀਤਾ ਜਾ ਰਿਹਾ, ਹੁਣ ਜੇ ਪੀ ਜੀ ਆਈ ਦੀ ਗੱਲ ਕਰੀਏ, ਹੁਣ ਕੱਲ੍ਹ ਪਰਸੋਂ ਪੇਪਰ 'ਚ ਮੈਂ ਪੜ੍ਹਿਆ 1500 ਕਰੋੜ ਦੀ ਗ੍ਰਾਂਟ ਆਈ ਹੈ ਪੀ ਜੀ ਆਈ ਨੂੰ, ਉਹ ਪੀ ਜੀ ਆਈ ਨੂੰ 1500 ਕਰੋੜ ਦੀ ਗ੍ਰਾਂਟ ਆਈ ਹੈ। ਜੇ ਆਪਾਂ ਪਰ ਪੇਸ਼ੈਂਟ ਦੀ ਕੋਸਟ ਦੇਖੀਏ, ਜਿੰਨਾ ਕੋਈ ਪ੍ਰਾਈਵੇਟ ਸੈਕਟਰ ਲੈ ਰਿਹਾ ਉਦੋਂ ਜ਼ਿਆਦਾ ਆ ਰਹੀ ਹੈ ਪਰ ਪੇਸ਼ੈਂਟ ਕੋਸਟ, ਬਟ ਉਹ ਗੌਰਮੈਂਟ ਬੇਅਰ ਕਰ ਰਹੀ ਹੈ, ਇਸ ਕਰਕੇ ਆਪਾਂ ਉਹਨੂੰ ਕਹਿ ਰਹੇ ਹਾਂ ਕਿ ਲੁੱਟ ਨਹੀਂ ਲੈ। ਬਟ ਜਿਹੜਾ ਪ੍ਰਾਈਵੇਟ ਜਿਹੜਾ ਉਹ ਬੋਝ ਹੈਗਾ, ਆਪਾਂ ਪੇਸ਼ੈਂਟ ਨੂੰ ਲੈਂਦੇ ਹਾਂ, ਇਸ ਕਰਕੇ ਪੇਸ਼ੈਂਟ ਲੱਗਦਾ ਕਿ ਲੁੱਟ ਰਹੇ ਨੇ। ਠੀਕ ਹੈ ਡਾਕਟਰ ਨਿਧੀ, ਸਾਡਾ ਲਾਈਫ ਸਟਾਈਲ ਕਿੰਨਾ ਕੁ ਵੱਡਾ ਰੋਲ ਪਲੇ ਕਰਦਾ ਇਸ ਸਾਰੇ ਮਾਮਲੇ ਦੇ ਵਿੱਚ? ਲਾਈਫ ਸਟਾਈਲ ਤਾਂ ਬਹੁਤ ਇੰਪੋਰਟੈਂਟ ਹੈ। ਜਿਹੜਾ ਬ੍ਰੈਸਟ ਕੈਂਸਰ ਹੈ, ਇਹਦੇ ਮੋਸਟ ਕਾਮਨ ਕਾਜ਼ਜ਼ ਹੈ, ਜਿਵੇਂ ਵਿਆਹ ਲੇਟ ਹੋਣਾ, ਬੱਚੇ ਲੇਟ ਕਰਨਾ, ਜਾਂ ਫਿਰ ਜਿਵੇਂ ਬ੍ਰੈਸਟ ਫੀਡਿੰਗ ਨਾ ਕਰਨਾ, ਬੱਚਿਆਂ ਨੂੰ ਦੁੱਧ ਨਹੀਂ ਪਿਲਾਉਣਾ, ਅਤੇ ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਇਹ ਬਹੁਤ ਪ੍ਰੈਵਲੈਂਟ ਹੋ ਗਈਆਂ, ਅਤੇ ਇਹ ਤਾਂ ਇੱਕ ਲਾਈਫ ਸਟਾਈਲ ਹੈ। ਦੂਜਾ, ਇਸ ਤੋਂ ਇਲਾਵਾ ਜਿਵੇਂ ਡਾਇਟ ਸਾਡੀ ਹੈ, ਉਹਦੇ ਵਿੱਚ ਫੈਟ ਕੰਟੈਂਟ ਜ਼ਿਆਦਾ ਹੋ ਗਿਆ ਹੈ, ਕੋਲੈਸਟ੍ਰੋਲ ਜ਼ਿਆਦਾ ਹੋ ਗਿਆ ਹੈ, ਮੋਟਾਪਾ ਬੋਡੀ ਵਜ੍ਹਾ ਮੰਨਦੇ ਬਿਲਕੁਲ, ਓਬੇਸਿਟੀ ਹੈ, ਜਿਹੜਾ ਜੰਕ ਫੂਡ ਹੈ, ਅਤੇ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਵੀ ਸਾਰੇ ਕੰਮ ਹੁਣ ਮਸ਼ੀਨਾਂ ਨਾਲ ਹੁੰਦੇ ਆ, ਤੁਰਨਾ ਫਿਰਨਾ, ਐਕਸਰਸਾਈਜ਼ ਵਾਸਤੇ ਟਾਈਮ ਹੀ ਨਹੀਂ ਹੈਗਾ, ਅਤੇ ਇਹ ਸਾਰੇ ਜੇ ਲਾਈਫ ਸਟਾਈਲ ਕੰਬਾਈਨ ਕੀਜੀਏ, ਇਹ ਸਾਰੇ ਰਿਸਕ ਫੈਕਟਰਸ ਹੈ ਬ੍ਰੈਸਟ ਕੈਂਸਰ ਵਾਸਤੇ ਵੀ ਅਤੇ ਜਨਰਲ ਕੈਂਸਰ ਵਾਸਤੇ ਵੀ। ਡਾਕਟਰ ਜੀ, ਹੁਣ ਸਾਡਾ ਸਿਸਟਮ ਇਹੋ ਜਿਹਾ ਹੋ ਗਿਆ, ਸਾਨੂੰ ਸਟ੍ਰੈਸ ਵਿੱਚ ਰਹਿਣਾ ਪੈ ਰਿਹਾ, ਅਸੀਂ ਇੱਕ ਦੂਜੇ ਨੂੰ ਦੁਸ਼ਮਣ ਦੀ ਨਜ਼ਰ ਨਾਲ ਦੇਖਦੇ ਪਏ ਹਾਂ, ਭਾਈਚਾਰਕ ਸਾਂਝ ਸਾਡੇ 'ਚ ਟੁੱਟ ਗਈ ਹੈਗੀ ਆ, ਗੁਆਂਢੀ ਨੂੰ ਗੁਆਂਢੀ ਬੁਲਾ ਕੇ ਰਾਜੀ ਨਹੀਂ ਹੈਗਾ ਗਾ, ਅਤੇ ਫਿਰ ਇਕੱਲਾ ਇਹਦੇ 'ਚ ਸਾਰਿਆਂ ਦੀ ਲਾਈਫ ਸਟਾਈਲ ਜਿਹੜਾ ਸਾਡਾ ਸਿਸਟਮ ਆ ਉਹ ਤੈਅ ਕਰਦਾ ਪਿਆ, ਅਸੀਂ ਕਿਉਂ ਹੁਣ ਤੈਅ ਕਰਨ ਵਾਲੇ? ਫਿਰ ਸਵਾਲ ਇੱਥੇ ਆ ਵੀ ਹੈ ਨਾ, ਅਤੇ ਸਿਸਟਮ ਵੀ ਅਸੀਂ ਚੇਂਜ ਕਰਨਾ। ਇਹ ਜਦੋਂ ਅਸੀਂ ਇਸ ਹਾਲਤ 'ਚ ਪਹੁੰਚ ਜਾਵਾਂਗੇ ਵੀ ਸਾਰੇ ਪਾਸੇ ਬਿਮਾਰੀ ਬਿਮਾਰੀ ਨਜ਼ਰ ਆਊਗੀ, ਅਤੇ ਫਿਰ ਆਪਣੇ ਆਪ ਹੀ ਚੇਂਜ ਆਉਂਦੀ ਹੈ। ਅੱਜ ਜਦੋਂ ਮਰੀਜ਼ ਜਾਂਦਾ ਹਸਪਤਾਲ, ਜੇ ਉਹਦੇ ਘਰ ਵਾਲੇ ਕੋਲ ਟਾਈਮ ਨਹੀਂ ਹੈ, ਅਤੇ ਗੁਆਂਢੀ ਆਉਂਦੇ ਆ ਨਾਲ, ਅਸੀਂ ਦੇਖਦੇ ਹਾਂ, ਆਉਂਦੇ ਹਾਂ, ਅਤੇ ਇਹ ਤਾਂ ਲਾਈਫ ਸਟਾਈਲ ਅਸੀਂ ਬਣਾਇਆ, ਅਸੀਂ ਚੇਂਜ ਕਰਨਾ, ਅਤੇ ਹੁਣ ਇਹ ਬਹੁਤ ਕਲੀਅਰ ਹੋ ਗਿਆ, ਹੌਲੀ ਹੌਲੀ ਲੋਕਾਂ ਨੂੰ ਸਮਝ ਆ ਰਿਹਾ ਵੀ ਜੋ ਕੰਮ ਅਸੀਂ ਪਹਿਲਾਂ ਕਰਦੇ ਸੀਗੇ, ਜਿਹੜੇ ਸਾਡੇ ਦਾਦਾ ਨਾਨਾ ਕਰਦੇ ਸੀਗੇ, ਜੋ ਡਾਇਟ ਉਹਨਾਂ ਦੀ ਸੀ, ਜੋ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਸੀ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਅਤੇ ਹੁਣ ਜਿਹੜੇ ਡਾਇਟ ਐਕਸਪਰਟਸ ਹੈ ਉਹ ਇਹੀ ਕਹਿੰਦੇ ਹੈ ਵੀ ਈਟ ਵਾਟ ਯੂਅਰ ਐਨਸੈਸਟਰਸ ਯੂਜ਼ ਟੂ ਈਟ, ਵੀ ਜੋ ਤੁਹਾਡੀ ਰਸੋਈ ਦਾ ਖਾਣਾ ਹੈ, ਜੋ ਤੁਹਾਡੇ ਬੜੇ ਬਜ਼ੁਰਗ ਖਾਂਦੇ ਸੀ, ਜੋ ਤੁਹਾਨੂੰ ਦੱਸਿਆ ਜਾਂਦਾ ਸੀ ਵੀ ਇਹ ਪੌਸ਼ਟਿਕ ਹੈ, ਉਹਦੇ ਵੱਲ ਵਾਪਸ ਚੱਲਣਾ ਸ਼ੁਰੂ ਹੋ ਗਿਆ। ਅਤੇ ਹੁਣ ਇਹ ਜੰਕ ਫੂਡ ਜਿਹੜਾ ਵੈਸਟ ਤੋਂ ਅਸੀਂ ਕਾਪੀ ਕੀਤਾ ਹੈ, ਇਹ ਸਭ ਨੂੰ ਸਮਝ ਆ ਗਿਆ ਵੀ ਇਹ ਸਾਡੇ ਲਈ ਠੀਕ ਨਹੀਂ ਹੈ। ਅਮਰੀਕਾ ਦੇ ਵਿੱਚ ਵੀ ਵੱਡੀ ਵਜ੍ਹਾ ਇਹੀ ਹੈ ਜੰਕ ਫੂਡ? ਅਮੈਰੀਕਾ ਦੇ ਲਾਈਫ ਸਟਾਈਲ ਸ਼ੁਰੂ ਤੋਂ ਹੀ ਇਹੋ ਜਿਹੇ ਰਹੇ ਨੇ, ਪਰ ਅਸੀਂ ਉਹਨਾਂ ਨੂੰ ਕਾਪੀ ਕਰਕੇ ਹੁਣ ਇੰਡੀਅਨ ਕਲਚਰ ਸਾਡਾ ਵੈਸਟਰਨਾਈਜ਼ ਹੋ ਗਿਆ, ਅਤੇ ਇਸੇ ਕਰਕੇ ਇੰਸੀਡੈਂਟਸ ਵੱਧ ਰਿਹਾ, ਜ਼ਿਆਦਾ ਚੇਂਜ ਹੋ ਰਿਹਾ। ਠੀਕ ਹੈ ਡਾਕਟਰ, ਲਾਈਫ ਸਟਾਈਲ 'ਤੇ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਮੈਨੂੰ, ਪੰਜਾਬ ਦੇ ਵਿੱਚ ਇਹ ਗਿਣਤੀ ਕਿਉਂ ਵਧੀ? ਕਿਉਂਕਿ ਪੰਜਾਬ, ਇਹ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਨੂੰ ਉਨੀ ਪਰੇਸ਼ਾਨੀ ਹੈਗੀ ਜਿੰਨਾ ਬਦਨਾਮ ਕੀਤਾ ਜਾ ਰਿਹਾ। ਜਦੋਂ ਅਸੀਂ ਇੱਥੋਂ ਦੇ ਮੰਤਰੀਆਂ ਦੇ ਜਾਂ ਹੋਰ ਨੇਤਾਵਾਂ ਦੇ ਜਾਂ ਹੋਰ ਜਿਹੜੇ ਆਗੂਆਂ ਦੇ ਵੱਡੇ ਵੱਡੇ ਲੀਡਰ ਹੈਗੇ ਉਹ ਬਿਆਨ ਸੁਣਦੇ ਆ, ਉਹ ਇਹ ਨਹੀਂ ਕਹਿੰਦੇ ਇੱਥੇ ਮੈਂ ਖੇਡ ਗਰਾਊਂਡ ਬਣਾਉਣਾ, ਕਹਿੰਦੇ ਮੈਂ ਇੱਥੇ ਕੈਂਸਰ ਦਾ ਹਸਪਤਾਲ ਖੋਲ੍ਹ ਦੂੰਗਾ। ਮੈਂ ਜਿਹੜਾ ਇੱਕ ਤਾਂ ਸਾਡੇ ਨਾਲ ਮੈਂ ਪਹਿਲਾਂ ਵੀ ਕਿਹਾ, ਮੈਂ ਮਾਫ਼ ਕਰਨਾ, ਮੈਂ NRCC ਇਹ 'ਤੇ ਵੀ ਦੇਖਦਾ ਰਿਹਾ, ਸਾਡੇ ਨਾ ਸਾਡੇ ਡੈਪਥ 'ਚ ਦੇਖਣ ਦੀ ਬਜਾਏ ਉੱਤੇ ਦੋ ਐਕਸਪਰਟਸ ਤੁਹਾਡੇ ਕੋਲ ਬੈਠੇ ਨੇ, ਇਹਨਾਂ ਨੇ ਇੰਨੇ ਸੋਹਣੇ ਤਰੀਕੇ ਨਾਲ ਗੱਲ ਕਰੀ ਆ ਵੀ ਆਹ ਸਾਡੇ ਕੋਲ ਆਪਸ਼ਨਸ ਨੇ। ਡਾਕਟਰ ਸਾਹਿਬ ਨੇ ਕਿਹਾ ਵੀ 3 ਆਪਸ਼ਨਸ ਨੇ, ਤੁਸੀਂ ਆਪੇ ਸੈਲਫ ਐਗਜ਼ਾਮੀਨੇਸ਼ਨ ਕਰ ਲਓ, ਡਾਕਟਰ ਕੋਲ ਚਲੇ ਜਾਓ, ਅਲਟੀਮੇਟਲੀ ਜੇ ਲੋੜ ਹੋਊਗੀ ਤਾਂ ਮੈਮੋਗ੍ਰਾਫੀ ਹੋ ਜੂ। ਮੈਂ ਅਸੀਂ ਕੋਈ ਡਾਕਟਰ ਨਹੀਂ ਕਹੇਗਾ ਮੈਮੋਗ੍ਰਾਫੀ ਨਹੀਂ ਹੋਣੀ ਚਾਹੀਦੀ, ਪਰ ਜਿੱਥੇ ਲੋੜ ਹੈ, ਇੱਥੇ ਇੱਕ NGO ਕੰਮ ਕਰਦੀ ਸੀ, ਮੇਰੇ ਕੋਲ ਰਿਕਾਰਡ ਪਿਆ 16-16 ਸਾਲ ਦੀਆਂ ਕੁੜੀਆਂ ਦੀ ਮੈਮੋਗ੍ਰਾਫੀ ਕਰੀ ਹੈ, ਕਿਉਂ ਕਰੀ ਗਈ? ਲੈਟ ਦਮ ਰਿਪਲਾਈ, ਉਹਨਾਂ ਨੂੰ ਪੁੱਛਿਆ, ਡਾਟਾ ਪਾ ਦਾ ਉੱਤੇ। ਇਹ ਜੇ ਸਸਪੈਕਟਡ ਹੈ, ਮੈਂ ਕਿਹਾ ਕਦੇ ਸਸਪੈਕਟਡ, 10 ਸਾਲਾਂ 'ਚ ਤੁਹਾਡਾ ਸਸਪੈਕਟਡ ਡਾਇਗਨੋਜ਼ ਹੋਇਆ ਮੁੜ ਕੇ? ਇਹ ਸਾਡੇ ਨਾ ਇੱਕ ਤੌਰ ਤਰੀਕਾ, ਉਹੀ ਅੰਕੜੇ ਦੇ ਦਿਓ ਜੀ, ਆਹ ਕਰ ਦਿਓ ਜੀ, ਇਸੇ ਕਰਕੇ ਸਾਡਾ ਭੱਠਾ ਬੈਠ ਰਿਹਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੋਸਟ ਇਫੈਕਟਿਵ ਨੇ, ਸੌਖੀਆਂ ਹੋ ਸਕਦੀਆਂ ਨੇ, ਦੋਨੇ ਡਾਕਟਰਸ ਨੇ ਬੜੇ ਵਧੀਆ ਤਰੀਕੇ ਨਾਲ ਦੱਸੀਆਂ ਨੇ ਇਹ ਗੱਲਾਂ। ਗੱਲ
जिन्हों मर्जी तोड़ देंगे ने यह बिल्कुल बदमाश ने। ये सैल साढ़े शरीर च रोज ही पैदा होंगे ने हरेक की कितने घट कि वह इन्हों सैलों साडा शरीर खत्म कर दिया वो खत्म करते वो तौर तरीके ने एक आप ही घुट घुट के मर जाते हैं एक इन्होंने साढ़े दूजे राखे सैल खा जाते हैं साढ़े फौजी सैल रह गए हैं एक जरा खुदकुशी कर लेंगे तो हूँ एक तरीका भी वो थोड़ी जी लिम्फोसाइट होंगे ने एक उन्होंने थोड़ा जहाँ एक्टिव कर दिए तो इन्होंने छेती मार देंगे वह चौथी आदि जो नोबल प्राइज पिछे मिले जब हूँ शरीर के माड़े सैल क्यों पैदा होंगे ने जिमें एक पट्ठे चिट्टा बन दिया ने कुछ चिट्टा कंगर ज पीलियाँ रह जाए ने जो उन्होंने वो ठीक उन्निया की बन तो उन्होंने छांटी ठीक होंगी रहे तो इट्टा के चट्ठे ठीक लग जाते हैं जे ज़्यादा छांटी खत्म हो जाए ठीक ना हो कदें केरी वाला ज भराई वाला तो कोला पाने वाला वह गलती कर जाए तो वो जंगड़ बन जाने जो बन जाने साढ़े शरीर के आपकी डिफेंस मैकेनिज्म वो कमज़ोर होगी वो कमज़ोर होगी तो जे माड़े सैल ने उन्होंने फिर नहीं फट सकते पुलिस तो 60,000 है तो गोलियां चलाने वाले हो गए 2 लाख फिर किमें फड़ोगे तुम साढ़े शरीर की डिफेंस मैकेनिज्म कमज़ोर होगी उन्हें सैल ज़्यादा बदन लग गए फिर इन्हों मारना उन्होंने औखा हो गया साढ़े शरीर के साढ़े तो रोज़ जो तुम एक गल कही सी मानसिक प्रैशर साढ़े है शरीरक प्रैशर साढ़े तो है आर्थिक प्रैशर साढ़े है समाजिक प्रैशर साढ़े तो है खाने का प्रैशर साढ़े तो है साडे समाज के भाईचारा टुटन करके अर्थशास्त्र बड़ा बुरा हाल होने करके झूठ तूफान पैदा करके इंसानी रिश्ते टुटन करके साडा बॉडी जिहड़ा टेंशन च आउण लग गया उस टेंशन कैंसर भी बढ़ रहा है वो डायबिटीज भी बढ़ रही है वो हाइपरटेंशन भी बढ़ रही है दो एक्सपर्ट डॉक्टर बैठे ने असं कहने साडियां ग्लैंड्स होंदियां एंडोक्राइन ग्लैंड्स वो की है तुम भी देखते होवोंगे जब बंदे नूं गुस्सा आउंदा है तो उदों मूँह लाल हो जाता है नब्ज़ तेज़ चलन लग जाती है सह तेज चढ़न लग जाता मैंने कह रहे डिबेट गुस्सा आया शूगर के हो जाता है हूँ क्यों है जे तो एक अद्धी बार गुस्सा आया मुड़के ठीक हो गया फिर तो ब्लड प्रैशर भी मुड़के ठीक हो गया रिलैक्स करता सो इस करके जे गुस्सा लगातार ही तनी रखो फिर थोड़ा ब्लड प्रैशर वधेगी डायबिटीज भी वधनी थायरॉइडक्सिस होएगा थोड़े गोडे भी खराब होंगे टेंशन नहीं लेनी हाँ साडे समाज के हर वक्त टेंशन पैदा करती गोली ब्रेक लेना फिर आप टेंशन नहीं लेनी हूँ एक छोटा ब्रेक लेने ब्रेक तो वापस आवेंगे टेंशन नहीं लेनी टेंशन ही सारी समस्या की जड़ हैगी टेंशन छड्डो तो कैंसर नाल लड़ो तो कैंसर नूं जित जाओ तुसीं तुसीं जित सकते हो कैंसर नाल लड़ना सीखो अवेयरनैस तुहानूं लियाउणी पवेगी जिवें इत्थे मैं एक खबर पढ़ रहा सीगा कि जे किसी नूं पता लग गया कि कुड़ी दी मां नूं कैंसर है तो कौन विआह कराऊगा इस करके घरों बाहर नहीं जाइदा घरों बाहर निकलो विआह भी हो जाणगे सब कुछ हो जाएगा जमाने नूं तुसीं चलाउणा सिखाउणा है जमाने के हिसाब नाल चलना नहीं क्योंकि जमाने नूं चलाउणा सिखाओगे तो ही तुसीं जित सकते हो इसलिए सवाल कर रहे हैं कैंसर तो किवें जितीए ब्रेक तो बाद वापस आ रहे हैं टेंशन नहीं लैनी सवाल एक पूछ रहे हैं सवाल असं पूछ रहे हैं कैंसर डर दूर करके लोगों को जागरूक करना औखा क्यों सबरवाल साहब थोड़े को किहो जे लोग आते हैं मदद के लिए यूथ भी ज़्यादा आने लग पाया साढ़े को कुछ रिपोर्ट्स है कहते यूथ में ही कैंसर ज़्यादा डिटेक्ट होने लग पाया ये सच है या नहीं यूथ भी आने लग गए जी हाँ ब्लड कैंसर जोड़ा है वो तो छोटी छोटी बच्चियों भी 4 साल 6 साल के बच्चों भी होना शुरू हो गया मतलब कैंसर का कोई एज दे नाल कोई रिलेशन नहीं है एज ना कोई रिलेशन नहीं तो पहला जिवें तुसीं कह रहे 40 साल तो बाद इंश्योरेंस करवाना जरूरी है मैं तो तुहानूं सवाल कर रहा नहीं वो तो देखो ब्रेस्ट कैंसर जिहड़ा ना जिहड़े सिस्टम चलते हैं जिथे भी अवेयरनैस वास्ते असीं लोकी जांदे आ उत्थे डॉक्टर भी जिहड़ी प्रेजेंटेशन ओ सिर्फ ब्रेस्ट कैंसर दा जिक्र कीता मैं ब्रेस्ट कैंसर वास्ते ठीक है ठीक है भी वो मैमोग्राफी एडवाइज ही नहीं करते 40 साल तो पहले अगर तुहानूं कोई प्रॉब्लम हैगी है जिमें डॉक्टर साहब कहा भी सैल्फ एग्जामीनेशन कोई इन्हों गिल्टी दिखती है कुछ दिखती है या कि सिमटम तो मैमोग्राफी कराते अदरवाइज 40 साल तो यह कैंसर ज़्यादा पाए जा रहे हैं साढ़े वाले पास ढिड का कैंसर फेफड़िया का कैंसर मूँह का कैंसर कहोजे कैंसर ज़्यादा डिटेक्ट हो मेन तो चंडीगढ़ के जिन्ना साडा सर्कल जगह मेन तो ब्रेस्ट कैंसर बहुत हैगा ज़्यादा लाइफ स्टाइल की वजह करके सिर्फ मेन तो यही है डॉक्टर साहब ने जिम्मे दसिया अजक बच्चे जड़े मैरिज ही नहीं कराते जल्दी जल्दी फिर बच्चे ही नहीं कराते फिर वो ब्रेस्ट फीडिंग भी हैगी है प्रॉब्लम खाने पीने की प्रॉब्लम हैगी लाइफ स्टाइल है मेन ਇਹਦਾ ਨਾ ਜਿਹੜਾ ਰੀਜ਼ਨ ਜਿਹੜਾ ਸਾਡਾ ਚੱਲਦਾ ਪਿਆ ਲਾਈਫ ਸਟਾਈਲ ਹੈਗਾ ਸਾਡਾ ਠੀਕ ਹੈ ਡਾਕਟਰ ਅਮਲ ਬੰਸਲ ਕੋਈ ਸੋਸ਼ਲ ਅਵੇਅਰਨੈਸ ਦੀ ਸਾਨੂੰ ਕੋਈ ਵੱਖਰੀ ਐਜੂਕੇਸ਼ਨ ਦੇਣੀ ਪਊਗੀ ਅਸੀਂ ਇਹੋ ਜਿਹੀ ਨੌਬਤ ਵਿੱਚ ਫਸ ਗਏ ਹਾਂ ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸੀ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ ਟੈਨਸ਼ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਸੀ ਹੁਣ ਸਾਡਾ ਪੋਲੀਟੀਕਲ ਸਿਸਟਮ ਵੀ ਇਹੋ ਜਿਹਾ ਅਤੇ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਵੀ ਇਹੋ ਜਿਹਾ ਹੋ ਗਿਆ ਐਜੂਕੇਸ਼ਨ ਦੇ ਵਿੱਚ ਵੀ ਸਾਨੂੰ ਸਟ੍ਰੈਸ ਮਿਲਦੀ ਪਈ ਹੈ ਇੰਜੋਇਮੈਂਟ ਨਹੀਂ ਮਿਲਦੀ ਪਈ ਸਾਨੂੰ ਮਾਫ਼ ਕਰਨਾ ਮੈਂ ਸ਼ਬਦ ਕਹਿ ਰਿਹਾ ਤੁਸੀਂ ਵੀ ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚੋ ਮਿਲਦਾ ਤੁਹਾਨੂੰ ਵੀ ਬੜੀ ਟੈਨਸ਼ਨ ਰਹੀ ਹੋਊਗੀ ਜੋ ਪੜ੍ਹਦੇ ਹੋਵੋਗੇ ਸਰ ਦੇਖੋ ਇਸ ਚੀਜ਼ 'ਚ ਮੈਂ ਡਾਕਟਰੀ ਨੂੰ ਵਿੱਚ ਨਹੀਂ ਲੈ ਕੇ ਆਵਾਂਗਾ ਮੈਨੂੰ ਜਿਹੜਾ ਲੱਗਦਾ ਹੈਗਾ ਆਪਣੇ ਜਿਹੜੇ ਇੰਪਲੋਇਮੈਂਟ ਹੈਗੀ ਹੈ
ਤੇ ਜਿਹੜੀ ਹਰ ਰੋਜ਼ ਨਵੇਂ ਨਵੇਂ ਗ੍ਰੈਜੂਏਟ ਤਿਆਰ ਹੋ ਰਹੇ ਨੇ ਉਸ 'ਚ ਮਿਸਮੈਚ ਹੈਗਾ। ਹਰ ਬੰਦਾ ਜਿਹੜਾ ਪੜ੍ਹਦਾ ਹੈਗਾ ਉਹਦੀ ਐਕਸਪੈਕਟੇਸ਼ਨ ਹੁੰਦੀ ਹੈ ਕਿ ਉਹ ਅੱਛਾ ਕਮਾਵੇ, ਅੱਛਾ ਆਪਣਾ ਲਾਈਫ ਸਟਾਈਲ ਲੀਡ ਕਰੇ, ਬਟ ਉਹ ਜਦੋਂ ਉਹਦੀ ਐਕਸਪੈਕਟੇਸ਼ਨ ਪੂਰੀ ਨਹੀਂ ਹੁੰਦੀ ਤਾਂ ਅਲਟੀਮੇਟਲੀ ਕਿਤੇ ਨਾ ਕਿਤੇ ਉਹਨੂੰ ਸਟ੍ਰੈਸ ਆਉਂਦਾ ਹੈਗਾ। ਸਟ੍ਰੈਸ ਬਹੁਤ ਵੱਡਾ ਕਾਰਨ ਹੈਗਾ, ਜਿਵੇਂ ਸਰ ਨੇ ਕਿਹਾ ਕਿ ਕਿਸੇ ਵੀ ਚੀਜ਼ ਵਾਸਤੇ, ਉਹ ਚਾਹੇ ਕੈਂਸਰ ਹੋਵੇ ਚਾਹੇ ਕੋਈ ਹੋਰ ਬਿਮਾਰੀ ਹੋਵੇ। ਪਹਿਲੀ ਚੀਜ਼ ਤਾਂ ਆਪਾਂ ਨੂੰ ਇਸ ਨੂੰ ਟੈਕਲ ਕਰਨਾ ਪਏਗਾ ਕਿ ਆਪਾਂ ਕਿਵੇਂ ਨਵੇਂ ਰੋਜ਼ਗਾਰ ਜਾਂ ਉਹਨਾਂ ਦਾ ਜਿਹੜਾ ਮੋਰੈਲ ਹੈਗਾ ਉਹ ਅਪ ਕਰ ਸਕੀਏ। ਸੈਕਿੰਡ ਹੈਗਾ ਜਿਹੜਾ ਆਪਣਾ ਖਾਣ ਪੀਣ ਹੈਗਾ। ਅੱਜ ਕੱਲ੍ਹ ਜਿਹੜੀ ਜ਼ਿਆਦਾਤਰ ਚੀਜ਼ਾਂ ਅਸੀਂ ਦੇਖਦੇ ਹਾਂ, ਜਿਵੇਂ ਟੀਵੀ 'ਚ ਦੇਖ ਰਹੇ ਹੈਗੀਆਂ, ਕਾਫੀ ਚੀਜ਼ਾਂ ਅਡਲਟਰੇਟਡ ਹੈਗੀਆਂ, ਚਾਹੇ ਉਹ ਤੁਸੀਂ ਸਬਜ਼ੀਆਂ ਹੋਣ ਚਾਹੇ ਪਾਣੀ ਹੋਵੇ, ਹਰ ਚੀਜ਼ 'ਚ ਅਡਲਟਰੇਸ਼ਨ ਹੈਗੀ ਹੈ। ਈਵਨ ਜਿਹੜਾ ਆਪਣਾ ਏਅਰ ਪੋਲਿਊਸ਼ਨ, ਹਾਲਾਂਕਿ ਚੰਡੀਗੜ੍ਹ ਦਾ ਫਿਰ ਵੀ ਕਾਫੀ ਸਾਫ਼ ਹੈ, ਬਟ ਬਾਕੀ ਜਗ੍ਹਾ ਤੋਂ ਜਾਓ ਤਾਂ ਏਅਰ ਪੋਲਿਊਸ਼ਨ ਵੀ, ਏਅਰ ਪੋਲਿਊਸ਼ਨ ਬਹੁਤ ਵੱਡੀ ਵਜ੍ਹਾ ਬਹੁਤ ਵੱਡੀ ਹੈਗਾ। ਅਤੇ ਇਹ ਸਾਰੀ ਚੀਜ਼ਾਂ ਹੈਗੀਆਂ ਜਿਹੜੇ ਆਪਣੇ ਸਾਡੀਆਂ ਸਰਕਾਰਾਂ ਏਅਰ ਪੋਲਿਊਸ਼ਨ ਨੂੰ ਐਡਰੈਸ ਹੀ ਨਹੀਂ ਕਰਨਾ ਚਾਹੁੰਦੀਆਂ। ਸਰ ਉਹੀ ਗੱਲ ਹੈ, ਸਾਡੇ ਤਾਂ ਇਸ਼ੂ ਹੀ ਨਹੀਂ ਬਣਦਾ ਕਦੇ ਪ੍ਰਦੂਸ਼ਣ ਦਾ, ਅਸੀਂ ਤਾਂ ਗੱਲ ਹੀ ਨਹੀਂ ਕਰਨਾ ਚਾਹੁੰਦੇ ਹੁੰਦੇ ਪ੍ਰਦੂਸ਼ਣ ਦੀ। ਤਾਂ ਇਹ ਸਾਰੀ ਚੀਜ਼ਾਂ ਕਰਕੇ ਆਪਣਾ ਜਿਹੜਾ ਹੈਗਾ ਕੈਂਸਰ ਵੀ ਵੱਧ ਰਿਹਾ, ਹਰ ਚੀਜ਼ਾਂ ਵੱਧ ਰਹੀਆਂ ਹੈਗੀਆਂ। ਡਾਕਟਰ ਗਰਗ, ਮੈਂ ਲਾਸਟ ਮਿੰਟ ਤੁਹਾਡੇ ਤੋਂ ਲੈਣੇ, ਮੈਂ ਫਿਰ ਵੀ ਆਊਂਗਾ ਤੁਹਾਡੇ ਕੋਲ, ਜੇ WHO ਦੀ ਰਿਪੋਰਟ ਆਈ ਹੈ ਇਹ ਤੁਹਾਨੂੰ ਡਰਾ ਰਹੀ ਹੈ? ਨਹੀਂ, ਜਾਂ ਜਾਗਰੂਕ ਕਰ ਰਹੀ ਹੈ? ਕੋਈ ਡਰਾਉਣ ਵਾਲੀ ਗੱਲ ਨਹੀਂ, WHO ਦੀ ਰਿਪੋਰਟ ਬਿਲਕੁਲ ਸਾਇੰਟੀਫਿਕ ਰਿਪੋਰਟਾਂ ਨੇ ਇਹ, ਅਤੇ ਬੜੇ ਸੋਚ ਸਮਝ ਕੇ ਦਿੱਤੀਆਂ ਜਾਂਦੀਆਂ ਨੇ, ਪਰ ਉਹਦੇ ਵਿੱਚ WHO 'ਚ ਨਹੀਂ ਹੈ, ਅਦਰਵਾਈਜ਼ ਬੜੇ ਵੈਸਟਡ ਇੰਟਰਸਟ ਵੀ ਹੁੰਦੇ ਨੇ। ਅਸਲ ਦੇ ਵਿੱਚ ਜੋ ਡਾਕਟਰ ਸਾਹਿਬ ਨੇ ਜਿਵੇਂ ਕਿਹਾ, ਸਾਡੀ ਜਿਹੜੀ ਫੂਡ ਅਮਰੀਕਾ ਦੇ ਵਿੱਚ ਤਿੰਨ ਇੰਡਸਟਰੀਆਂ ਸਭ ਤੋਂ ਜ਼ਿਆਦਾ ਨੇ ਜਿਹਦੇ ਨਾਲ ਉਹਦਾ ਅਰਥਚਾਰਾ ਚੱਲਦਾ ਹੈ, ਇੱਕ ਫੂਡ ਇੰਡਸਟਰੀ, ਇੱਕ ਡਰੱਗ ਇੰਡਸਟਰੀ ਅਤੇ ਇੱਕ ਆਰਮਾਮੈਂਟ ਇੰਡਸਟਰੀ। ਅਮਰੀਕਾ ਦਾ ਅਰਥਚਾਰਾ ਤਾਂ ਚੱਲੇਗਾ ਜੇ ਕਿਤੇ ਨਾ ਕਿਤੇ ਜੰਗ ਲੱਗੀ ਰਹੇ, ਕਿਤੇ ਨਾ ਕਿਤੇ ਲੋਕ ਰੋਟੀ ਆਪ ਜੀ ਪਕਾ ਕੇ ਖਾਣ ਦੀ ਬਜਾਏ ਬਣੀ ਬਣਾਈ ਮੁੱਲ ਲੈ ਕੇ ਖਾਣ ਕੋਈ ਚੀਜ਼ ਉਹਨਾਂ ਦੀ, ਅਤੇ ਕਿਤੇ ਨਾ ਕਿਤੇ ਲੋਕ ਬਿਮਾਰ ਹੁੰਦੇ ਰਹਿਣ ਅਤੇ ਦਵਾਈਆਂ ਉਹਨਾਂ ਦੀਆਂ ਚੱਲਦੀਆਂ ਰਹਿਣ, ਨਹੀਂ ਤਾਂ ਉਹਨਾਂ ਦੀ ਇੰਡਸਟਰੀ ਫੇਲ ਹੁੰਦੀ ਹੈ। ਸੋ ਇਹ ਤਿੰਨ ਇੰਡਸਟਰੀ ਨੇ ਉਹਨਾਂ ਦੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਸਾਰਾ ਅਰਥਚਾਰਾ ਚੱਲਦਾ ਹੈ। ਇਸੇ ਕਰਕੇ ਤੁਸੀਂ ਦੇਖੋਗੇ ਹਰ ਜੰਗ ਦੇ ਵਿੱਚ ਅਮਰੀਕਾ ਅੱਗੇ ਹੈ, ਕੋਈ ਵਾਇਰਲ ਡਿਜ਼ੀਜ਼ ਹੋਰ ਆ ਗਈ ਤਾਂ ਅਮਰੀਕਾ ਅੱਗੇ ਹੈ, ਅਤੇ ਫੂਡ ਇੰਡਸਟਰੀ ਤੋਂ ਹੈਗੇ ਹੈਗਾ। ਅਤੇ ਅਮਰੀਕਾ ਤਾਂ ਆਪ ਕੈਂਸਰ ਦਾ ਪੀੜਤ, ਮੈਂ ਉਹਨੂੰ ਕਿਵੇਂ ਐਡਰੈਸ ਕਰੂੰਗਾ? ਸਮਝਦੇ ਨਹੀਂ ਤੁਸੀਂ, ਅਮਰੀਕਾ ਉਹ ਵਿਅਕਤੀ, ਮੈਂ ਅਮਰੀਕਨ ਵਿਅਕਤੀ ਦੀ ਗੱਲ ਨਹੀਂ ਕਰਦਾ। ਹਾਂ, ਤੁਸੀਂ ਅਮਰੀਕਾ ਸਿਸਟਮ ਦੀ ਗੱਲ ਕਰਦੇ ਹੋ, ਸਿਸਟਮ ਦੀ ਗੱਲ ਕਰਦਾ। ਨਹੀਂ ਨਹੀਂ, ਫਿਰ ਮੇਰਾ ਸਵਾਲ, ਜੇ ਦਰਸ਼ਕ ਸਮਝਦਾ ਚਾਹੁੰਦਾ ਹੈ, ਦਰਸ਼ਕ ਦਾ ਸਵਾਲ ਇਹ ਵੀ ਹੋਊਗਾ, ਅਮਰੀਕਾ ਤਾਂ ਪੀੜਤ ਹੈ? ਮੈਂ ਅਮਰੀਕਾ ਨਹੀਂ ਪੀੜਤ, ਅਮਰੀਕਾ ਨਹੀਂ ਪੀੜਤ, ਜਿਹੜੇ ਉਹ ਇੰਡਸਟਰੀ ਚਲਾ ਰਹੇ ਨੇ ਉਹ ਵੀ ਪੀੜਤ, ਅਮਰੀਕਾ ਦੇ ਲੋਕ ਪੀੜਤ ਨੇ। ਹਾਂ, ਜਿਹੜੇ ਲੋਕ ਨੇ, ਲੋਕ ਤੇ ਸਿਰਾ ਹੀ ਤਾਂ ਫਰਕ ਹੈ ਸਾਡੇ ਉਹਦੇ, ਇਹਦਾ ਮਤਲਬ ਅਮਰੀਕਾ ਨੂੰ ਆਪਦੇ ਲੋਕਾਂ ਦੀ ਫਿਕਰ ਨਹੀਂ। ਮੇਰੀ ਬੇਨਤੀ ਸੁਣਨਾ, ਹਾਂ, ਕੈਂਸਰ ਤਾਂ ਇੱਥੇ 3-4 ਮੁੱਖ ਮੰਤਰੀਆਂ ਨੂੰ ਜਾਂ ਉਹਨਾਂ ਦੇ ਘਰ ਵਾਲੀਆਂ ਨੂੰ ਵੀ ਬਿਲਕੁਲ ਹੋਇਆ, ਠੀਕ ਹੈ ਤੁਹਾਡੀ ਗੱਲ, ਪਰ ਉਹ ਪੀੜਤ ਨਹੀਂ ਹੈਗੇ। ਹਾਂ, ਕਿਉਂਕਿ ਉਹਨਾਂ ਨੂੰ ਬੈਸਟ ਇਲਾਜ ਵੀ ਅਵੇਲੇਬਲ ਆ, ਉਹਨਾਂ ਨੂੰ ਕੋਈ ਚਿੰਤਾ ਵੀ ਨਹੀਂ ਵੀ ਚੱਲ ਠੀਕ ਆ, ਮਰਨਾ ਤਾਂ ਹੈਗਾ ਹੀ ਹਰੇਕ ਨੇ। ਜਿਹੜੇ ਪੀੜਤ ਹੈ ਅਤੇ ਸਰਕਾਰ ਹੈ, ਦੋਨੇ ਵੱਖਰੇ ਵੱਖਰੇ ਨੇ, ਪੂਰੇ ਦੁਨੀਆਂ 'ਚ ਹੀ ਹੁਣ ਤਾਂ ਹੋਈ ਜਾ ਰਿਹਾ, ਬਹੁਤੀ ਦੁਨੀਆਂ 'ਚ ਪਹਿਲਾਂ ਹੁੰਦਾ, ਸਰਕਾਰ ਲੋਕਾਂ ਦੇ ਜ਼ਿਆਦਾ ਨੇੜੇ ਰਹਿੰਦੀ ਸੀ, ਲੋਕਾਂ ਦੀ ਦੁੱਖ ਤਕਲੀਫ ਨੂੰ ਸਮਝਦੀ ਸੀ। ਅੱਜ ਜਿਹੜਾ ਸ਼ਾਸਕ ਹੈ, ਚਾਹੇ ਉਹ ਅਮਰੀਕਾ ਦਾ ਚਾਹੇ ਇੰਗਲੈਂਡ ਦਾ, ਉਹ ਸ਼ਾਸਕ, ਖਾਸ ਕਰਕੇ ਅਮਰੀਕਾ ਦਾ ਤਾਂ ਬਹੁਤ ਹੀ ਦੂਰ ਹੋ ਰਿਹਾ, ਉਹ ਤਾਂ ਮਤਲਬ ਰੇਸ਼ੇਲ ਹੋ ਰਹੀ, ਹਿੰਦੁਸਤਾਨ ਦਾ ਸ਼ਾਸਕ ਵੀ ਇਹੀ ਹੋ ਰਿਹਾ, ਆ ਪੰਜਾਬ ਦੇ ਸ਼ਾਸਕ ਵੀ ਇਹੀ ਕਰ ਰਹੇ ਨੇ। ਸੋ ਸਾਡਾ ਸ਼ਾਸਕ ਜਿਹੜਾ ਹੈ ਉਹ ਕੁਸ਼ਾਸਨ ਕਰਨ ਦੇ ਪਾਸੇ ਨੂੰ ਤੁਰ ਪਿਆ, ਜਿੰਨੇ ਕੋਲ ਮੈਂ ਕਹਿੰਦਾ ਥੋੜ੍ਹੇ ਪੈਸੇ ਨੇ, ਮੰਨਦੇ ਪੈਸੇ ਘੱਟ ਨੇ, ਸਾਡੇ ਕੋਲ ਆਮਦਨ ਘੱਟ ਹੈ, ਸਾਡੀ ਪਾਪੂਲੇਸ਼ਨ ਵੱਧ ਹੈ, ਅਸੀਂ ਸਲੰਮ 'ਚ ਰਹਿ ਰਹੇ ਹਾਂ, ਅਸੀਂ ਉਹਨੂੰ ਵੀ ਤਾਂ ਠੀਕ ਕਰਕੇ ਵਰਤ ਸਕਦੇ ਹਾਂ। ਸਾਡੀ ਸਮੱਸਿਆ ਇਹ ਆ ਗਈ, ਅਸੀਂ ਬਹੁਤ ਜ਼ਿਆਦਾ ਵੇਸਟ ਕਰਦੇ ਹਾਂ। ਅੱਜ ਜਿਹੜੀ ਮੈਂ ਤੁਹਾਨੂੰ ਰਿਪੋਰਟ ਦੱਸੀ 850 ਕਰੋੜ ਦੀ, ਮੈਂ ਫਾਈਲ ਦੇ ਉੱਤੇ ਰਿਕਾਰਡ ਕਰਿਆ, ਅੱਜ ਉਸ ਵਕਤ 70 ਕਰੋੜ ਦਿੱਤਾ ਗਿਆ ਸੀ ਕਿ ਸਾਡੇ ਕੋਲ 22 ਜ਼ਿਲ੍ਹੇ ਨੇ, 3 ਉਦੋਂ ਸਾਡੇ ਕੋਲ ਰੇਡੀਓਥਰੈਪੀ ਯੂਨਿਟ ਚੱਲਦੇ ਸੀਗੇ, ਕਿਉਂਕਿ ਮੈਂ ਇੱਕ ਲਾਇਆ ਸੀ ਫਰੀਦਕੋਟ, 2 ਸਾਡੇ ਅੰਮ੍ਰਿਤਸਰ 'ਤੇ, ਵੀ 3 ਆਪਾਂ ਰੇਡੀਓਥਰੈਪੀ ਯੂਨਿਟ ਹੋਰ ਲਾ ਦਿੰਦੇ ਹਾਂ, 16 ਜ਼ਿਲ੍ਹਿਆਂ 'ਚ ਅਸੀਂ ਕੀਮੋਥਰੈਪੀ 24 ਘੰਟੇ ਲਾਵਾਂਗੇ। ਉਹ 'ਚ ਟੋਟਲ 70 ਕਰੋੜ ਰੁਪਇਆ ਖਰਚ ਹੋਣਾ ਸੀ ਕੈਪੀਟਲ ਕੋਸਟ, ਅਤੇ 35 ਕਰੋੜ ਰੁਪਇਆ ਸਾਲਾਨਾ ਉਹਦਾ ਸੀਗਾ ਸਾਡਾ ਰਨਿੰਗ ਕੋਸਟ, ਉੱਥੇ 4 ਨਰਸਾਂ ਰੱਖਤੀਆਂ, ਉਹ ਰੱਖਤੇ ਤਾਂ ਕਿ ਕੀਮੋਥਰੈਪੀ ਲੱਗਦੀ ਰਹੇ। ਵੀ ਆਹ ਜਿਹੜਾ ਆਪਾਂ ਕਰਾਂਗੇ ਇਹਦੇ 'ਚ ਕਰਪਸ਼ਨ ਵੀ ਹੋ ਰਹੀ ਹੈ, ਕਿਉਂਕਿ ਪ੍ਰਾਈਵੇਟ ਦੇ ਵੈਸਟਡ ਇੰਟਰਸਟ ਨੇ, ਇੱਕ ਵੀ ਅੱਜ ਤੱਕ ਆਡਿਟ ਨਹੀਂ ਹੋਇਆ ਵੀ ਪੈਸਾ ਗਿਆ ਕਿੱਥੇ ਹੈ, ਇੰਨਾ ਮਰੀਜ਼ਾਂ ਤੋਂ ਮਿਲ ਨਹੀਂ ਰਿਹਾ। ਹਸਪਤਾਲ 'ਚ ਰਿਕਾਰਡ ਨੇ ਕਿ ਹਸਪਤਾਲਾਂ ਨੇ ਪੈਸੇ ਲੈ ਲਏ, ਅਤੇ ਸਾਡੇ ਕੋਲ ਕਈ ਇਹੋ ਜਿਹੀਆਂ ਰਿਪੋਰਟਸ ਆਈਆਂ, ਕਈ ਇਹੋ ਜਿਹੀਆਂ ਰਿਪੋਰਟਸ ਆਈਆਂ ਵੀ ਕੈਂਸਰ ਦੀਆਂ ਦਵਾਈਆਂ ਦੇ ਰੇਟ ਆ ਜਿਹੜੇ ਵਧਾ ਚੜਾ ਕੇ ਪੇਸ਼ ਕੀਤੇ ਗਏ, ਉਹਨਾਂ ਦੇ ਫੰਡ ਜਿਹੜੇ ਮੁੱਖ ਮੰਤਰੀ ਰਿਲੀਫ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਫੰਡਸ ਉਹਨਾਂ ਨੂੰ ਨਹੀਂ ਮਿਲ ਰਹੇ। ਬਿਲਕੁਲ ਬਿਲਕੁਲ, ਫਰੀਦਕੋਟ 20 ਕਰੋੜ ਦਾ, ਇੱਥੇ ਫਿਰ ਮੈਂ ਜ਼ਿਆਦਾ ਐਗਜ਼ੀਕਿਊਟਿਵ ਡਾਇਰੈਕਟਰ ਸੀ, ਮੈਂ ਫਿਰ ਰੌਲਾ ਪਾਇਆ ਵੀ ਆਪਾਂ ਟੈਂਡਰ ਕਿਉਂ ਨਹੀਂ ਕਰਦੇ। ਅਸੀਂ ਟੈਂਡਰ ਕਰਿਆ, ਸਾਨੂੰ 17 ਦਵਾਈਆਂ, 70 ਦਵਾਈਆਂ ਦਾ ਟੈਂਡਰ ਕਰਿਆ ਸੀ, 17 ਦਵਾਈਆਂ ਲਿਖੇ ਮੁੱਲ ਤੋਂ 1 ਤੋਂ 10 ਰੁਪਏ 'ਚ ਮਿਲੀਆਂ, ਇਹਦਾ ਮਤਲਬ ਮਰੀਜ਼ ਨੂੰ ਜ਼ਿਆਦਾ। ਔਰ ਅਸੀਂ ਇਹ ਵੀ ਕਰਿਆ ਵੀ ਜਿਹੜੇ ਹਸਪਤਾਲ 'ਚ ਇਲਾਜ ਹੋ ਰਿਹਾ ਉੱਥੇ ਤੂੰ ਦਵਾਈ ਉਪਲਬਧ ਕਰਾਏਗਾ, ਉਹ ਖਰੀਦਣਗੇ, ਉਹਨਾਂ ਨੂੰ ਅਸੀਂ 6% ਪੈਸੇ ਵਾਧੂ ਦੇਵਾਂਗੇ, ਵੀ ਖਰੀਦ ਕੇ ਲਿਆਉਣਗੇ ਉਹ। ਸੋ ਇਹ ਨਹੀਂ ਹੈ, ਦਵਾਈ
भी अमरीका की कंपनी ने कहता इन्हों के ना कुड़ियों के 40 साल की उम्र जाके कैंसर ना हो जाए। आ बठिंडा तो मानसा जिते मिनीम लिटरेसी रेट है ना उत्थे इन्होंने वो वैक्सीनेशन शुरू कर रिकॉर्डेड है भी कि नुकसान किन्ना होंगे 14 साल की कुड़ी तुम वैक्सीनेशन करी जाने उन्होंने पता कुछ है नहीं तो उदो 40 साल पता नहीं उन्हें सर्वाइकल कैंसर होना है कि नहीं होना। ठीक है बहुत इंपोर्टेंट। सो असं सानू यह देखना पेगा सानू मैं एक लाइन च कह बस सानू अपनिया पहल की है पहल जी सा हो तय करनी पऊ वह सेहत भी करनी पऊ वो खाने भी करनी पऊ वो समाज बिल्ड करने भी करनी पऊ सरकार भी जे पहल साड़ी गलत होगी डॉक्टर साहब सर्जरी करते हैं जे कहीं उल्टे पासे कट ला लैन फिर गड़बड़ होगी ये रेडियोथेरेपी देंगे ने उल्टे पासे शीट लाती फिर गड़बड़ होजू। सो सानू पहल तय करनी होंगी है उस समान नाल सी काफ़ी कुछ कर सारा नहीं होएगा कुछ कर सकते पहल तय करनी पेगी सानू। लास्ट सवाल डॉक्टर निधि द्वारा तो लेना थीम दी गई है आई एम एंड आई विल ਤੁਸੀਂ ਆਪਦੇ ਸ਼ਬਦਾਂ ਵਿੱਚ ਇਹ ਕਿਵੇਂ ਸਮਝਾਓਗੇ ਜਿਹੜੀਆਂ ਸਾਹਮਣੇ ਔਰਤਾਂ ਵੀ ਬੈਠੀਆਂ ਦੇਖਦੀਆਂ ਪਈਆਂ। ਮੈਂ ਤਾਂ ਇਹੀ ਕਹਾਂਗੀ ਵੀ ਮੈਸੇਜ ਅੱਜ ਦੀ ਇਹ ਪ੍ਰੈਜੈਂਟੇਸ਼ਨ ਦਾ ਇਹੀ ਹੋਣਾ ਚਾਹੀਦਾ ਹੈ ਵੀ ਸਾਨੂੰ ਜਾਗਰੂਕ ਹੋਣਾ ਹੈ ਕਿਉਂਕਿ ਕੈਂਸਰ ਕੋਈ ਐਸਾ ਸ਼ਬਦ ਨਹੀਂ ਹੈ ਜਿਸ ਤੋਂ ਡਰਨ ਦੀ ਲੋੜ ਹੈ ਉਹਦਾ ਇਲਾਜ ਪੋਸੀਬਲ ਹੈ। ਤੁਸੀਂ ਅਰਲੀ ਸਟੇਜ 'ਤੇ ਜੇ ਬਿਮਾਰੀ ਫੜੀ ਜਾਵੇ ਤਾਂ ਉਹਦੇ ਕਿਓਰ ਰੇਟਸ ਬਹੁਤ ਵਧੀਆ ਹੁੰਦੇ ਨੇ ਰਿਜ਼ਲਟਸ ਆਊਟਕਮ ਬਹੁਤ ਵਧੀਆ ਹੁੰਦੇ ਨੇ। ਠੀਕ ਹੈ ਤੁਸੀਂ ਵੀ ਮੰਨਦੇ ਹੋ ਕਿ ਕੈਂਸਰ ਦੇ ਜ਼ਰੀਏ ਇੱਕ ਬਿਜ਼ਨਸ ਚਲਾਇਆ ਜਾ ਰਿਹਾ ਮੈਂ ਮਤਲਬ ਡਾਕਟਰ ਹੋਣ ਦੇ ਨਾਤੇ ਦੇਖੋ ਕੈਂਸਰ ਦੇ ਜ਼ਰੀਏ ਬਿਜ਼ਨਸ ਮੈਂ ਬਹੁਤ ਵੱਡੇ ਸ਼ਬਦ ਤੁਸੀਂ ਇੱਕਦਮ ਕੋਰੀਲੇਟ ਕਰਤੇ ਨੇ ਇਹ ਡਾਇਰੈਕਟਲੀ ਪ੍ਰੋਪੋਰਸ਼ਨਲ ਕਹਿਣਾ ਤਾਂ ਔਖਾ ਹੈ ਪਰ ਚਲਾਇਆ ਜਾ ਰਿਹਾ ਨਹੀਂ ਜੀ ਇਹ ਤਾਂ ਨਹੀਂ ਡਾਕਟਰ ਨਾਲ ਚਲਾਇਆ ਜਾ ਰਿਹਾ ਕੈਂਸਰ ਜ਼ਰੀਏ ਇੱਕ ਬਿਜ਼ਨਸ ਚਲਾਇਆ ਜਾ ਰਿਹਾ। ਸਰ ਦੇਖੋ ਐਜ਼ ਏ ਡਾਕਟਰ ਕਿਉਂਕਿ ਮੇਰਾ ਆਪਣਾ ਹਸਪੀਟਲ ਨਹੀਂ ਹੈਗਾ ਮੈਂ ਕਹਾਂ ਕਿ ਵੀ ਆਰ ਜਸਟ ਇੰਪਲੋਏ ਕਿ ਪਰ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਨੂੰ ਐਜ਼ ਏ ਡਾਕਟਰ ਮੈਂ ਬਿਜ਼ਨਸ ਵਾਂਗੂ ਦੇਖਦੇ ਹਾਂ। ਸਬਰਵਾਲ ਸਾਹਿਬ ਬਿਜ਼ਨਸ ਚਲਾਇਆ ਜਾ ਰਿਹਾ ਕੈਂਸਰ ਜ਼ਰੀਏ ਬਿਲਕੁਲ ਬਿਲਕੁਲ ਚਲੋ 100% ਚਲੋ ਮੈਂ ਇਸੇ ਨੋਟ 'ਤੇ ਖਤਮ ਕਰਦਾ ਡਾਕਟਰ ਗਰਗ ਮੈਂ ਅਖੀਰ ਵਿੱਚ ਤੁਹਾਨੂੰ ਵਕਤ ਨਹੀਂ ਦਊਂਗਾ ਕਿਉਂਕਿ ਤੁਹਾ ਇਹ ਤੁਹਾਡਾ ਹੀ ਸਵਾਲ ਜਿਹੜਾ ਮੈਂ ਪੁੱਛਿਆ। ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ ਡਾਕਟਰ ਨਿਧੀ ਤੁਹਾਡਾ ਡਾਕਟਰ ਨਵਲ ਤੁਹਾਡਾ ਬਹੁਤ ਧੰਨਵਾਦ ਸਬਰਵਾਲ ਸਾਹਿਬ ਤੁਹਾਡਾ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਚਰਚਾ ਜ਼ਰੀਏ ਤੁਹਾਨੂੰ ਕੁਝ ਚੀਜ਼ਾਂ ਸਮਝਾਈਆਂ ਜਾ ਸਕਣ। ਕੈਂਸਰ ਇੱਕ ਬਿਮਾਰੀ ਹੈ ਕੀ ਹੈ ਪਰ ਲਾ ਇਲਾਜ ਨਹੀਂ। ਕੈਂਸਰ ਦੇ ਬਾਰੇ ਅਵੇਅਰਨੈਸ ਜ਼ਰੂਰੀ ਹੈ ਇਹ ਸਾਨੂੰ ਸਾਰਿਆਂ ਨੂੰ ਅਵੇਅਰ ਹੋਣਾ ਪਵੇਗਾ। ਇੱਕ ਸਵਾਲ ਇਹ ਵੀ ਆਇਆ ਕਿ ਕੈਂਸਰ ਨੂੰ ਇੱਕ ਬਿਜ਼ਨਸ ਦੇ ਤੌਰ 'ਤੇ ਵਰਤਿਆ ਜਾ ਰਿਹਾ। ਯੈਸ ਕੈਂਸਰ ਨੂੰ ਇੱਕ ਬਿਜ਼ਨਸ ਤੌਰ 'ਤੇ ਵਰਤਿਆ ਜਾ ਰਿਹਾ ਸੋ ਤੁਸੀਂ ਟੈਨਸ਼ਨ ਨਹੀਂ ਲੈਣੀ। ਮੈਂ ਵਾਰ ਵਾਰ ਇੱਕੋ ਗੱਲ ਕਰ ਰਿਹਾ ਕਿ ਕੈਂਸਰ ਦੇ ਪ੍ਰਤੀ ਅਵੇਅਰ ਹੋ ਜਾਓ ਐਕਸਰਸਾਈਜ਼ ਕਰਿਆ ਕਰੋ ਖਾਣ ਪੀਣ ਤੁਹਾਡਾ ਚੰਗਾ ਹੋਣਾ ਚਾਹੀਦਾ। ਜਿਹੜਾ ਕਹਿੰਦਾ ਕਿ ਤੂੰ ਤਾਂ ਸਾਡੀ ਗੱਲ ਨਹੀਂ ਸੁਣਦਾ ਜਾਂ ਗੱਲ ਨਹੀਂ ਸੁਣਦੀ ਉਹਨੂੰ ਕਿਹਾ ਕਰੋ ਮੈਂ ਆਪਦੇ ਸਰੀਰ ਦਾ ਧਿਆਨ ਰੱਖਣਾ ਮੈਂ ਤੇਰੀ ਗੱਲ ਕਿਉਂ ਸੁਣਾਂ ਜਾਂ ਕਿਉਂ ਸੁਣੂੰਗੀ। ਸਵਾਲ ਇੱਥੇ ਆ ਕੇ ਫਿਰ ਰੁਕਦਾ ਕਿ ਜਿਹੜੀਆਂ ਕੁੜੀਆਂ ਕਹਿੰਦੀਆਂ ਕਿ ਜੇ ਮੇਰੇ ਬਾਰੇ ਪਤਾ ਲੱਗ ਗਿਆ ਕਿ ਮੈਨੂੰ ਛਾਤੀ ਦਾ ਕੈਂਸਰ ਹੈ ਮੇਰੀ ਕੁੜੀ ਦਾ ਵਿਆਹ ਕਿਵੇਂ ਹੋਊਗਾ ਮੇਰੇ ਜਵਾਕਾਂ ਦਾ ਰਿਸ਼ਤਾ ਕਿਵੇਂ ਹੋਊਗਾ ਰਿਸ਼ਤੇ ਸਭ ਨਿਭ ਜਾਣਗੇ ਜੇ ਤੁਸੀਂ ਅਵੇਅਰ ਹੋ ਜਾਓਗੇ। ਅਵੇਅਰਨੈਸ ਇਹ ਵੀ ਜ਼ਰੂਰੀ ਹੈਗੀ ਆ ਡਾਕਟਰ ਕਿਹੜਾ ਤੁਸੀਂ ਚੁਣ ਰਹੇ ਹੋ ਡਾਕਟਰਾਂ ਅਤੇ ਮਰੀਜ਼ਾਂ ਦੇ ਵਿਚਾਲੇ ਰਿਸ਼ਤਾ ਜਿਹੜਾ ਉਹ ਬਿਹਤਰ ਹੋਣਾ ਚਾਹੀਦਾ ਅਤੇ ਬਾਕੀ ਰਿਸ਼ਤੇ ਆਪੋ ਆਪਣੇ ਹੋ ਜਾਣਗੇ। ਫਿਰ ਅਖੀਰ 'ਤੇ ਕਹਿ ਰਿਹਾ ਟੈਨਸ਼ਨ ਨਹੀਂ ਲੈਣੀ ਮੈਂ ਵੀ ਨਹੀਂ ਲੈਂਦਾ ਵੈਸੇ ਟੈਨਸ਼ਨ। ਬਹੁਤ ਧੰਨਵਾਦ।